कमाल देने शजात पाके अल्लाह दी निहारीये दिते गंगा दे किनारे हो गए मुरली मनोर शाम रूप गिरधारीये अजीन तुरी पिता दिली तोर हिंद डुबली उबारीये संभार दुख हर नंदकार योधे कौम देवकार के नगारे टूट मारीये शेर गिदड़ों बनाए बाज चिड़िया ने ताए हुई जापे अलोकारीये केसरी चलाए नारे फते दे लवाए जैसे ऐसे महाराज ताई बंदना हमारीये ललकार पांच सूर मेल तार शीश नार तलवार कट लीते वारो वारीये करके कमाल जोड़ दिते तत्काल नई जिंदगी बहाल कर दिती सरदारीये और ठंडे भी बना के पहला पंजा नू छका के छकी पंजा कोड़ो आप पूछ नीक तान वारीये हांजी वालता बनाई है सरब सुखदाई पाई ऐसे महाराज ताई बंदना हमारीये सम्राट जी भी रखे आसु कांडे उते मते आदियां भी ओस मस्ती उतारीये माता सवार शाही तलां दा शिंगार राण वैरी दी वकार जिस कदे ना सहारीये एक वारी आ गया जो ए दे एक वार कदे दूजी वार आई कदे ओस दी ना वारीये तीर तलवार वार तेज जी दे ने तरां दा ऐसे महाराज ताई बंदना हमारीये अखियां दे सामने कुआए तारे अखियां दे अखियां चो एक बिना अखर उतारीये चलिया अकेला तुर दरी चमकौर विचों कहरा दी जी सर्दी ते रात अंधियारीये चेहरा चिमने जंगल कबीर होया चामा लीरो लीर चारा पछिया शरीर नंगे पैर हुए आरीये सखर दिखे ते रोल रही आत्मा जो ऐसे महाराज ताई बंदना हमारीये टोटिया का हार सुन छोटिया का होया परमात्मा का शुक्र गुजारीये गरज तारिया सो महा सिंह टूटी हुई गंड लई मलाई सिखी सारीये सवाल कीता किथे गए ने लाल मेरे क्या इना पुत्रा तो मारे सुत चारीये मार परिवार आखे हौला होया भार मेरा ऐसे महाराज ताई बंदना हमारीये तेरा नूरो नूर ते सरूर परे नेत्रां दी झलक पलक काली किसे ना सहारीये तुझा पूजा जिस दी न होई नी जेतुआ ने हार मती जिस दे अगारीये उदारता दी हद रज जानिया ने बादशाहियां ताजदार चुके जी दे चरना मझारीये नाटक बचित्र बताया जिस जीवन नु ऐसे महाराज ताई बंदना हमारीये सतगुरु जी दे पवित्र पावन दरबार दियां हाजरियां भरदे हुए परम सन्मान योग सतसंग अपनी अपनी रसना पवित्र करिए ते सारे एक बार गज गया जी धन श्री सतगुरु जगजीत सिंह जी महाराज विद्वाना ने मनुखी जिंदगी दी वंड जिहड़ी है ਉਹ ਚਾਰ ਪ੍ਰਕਾਰ ਦੀ ਕੀਤੀ ਹੈ ਭਾਈ ਚਾਰ ਕਿਸਮ ਦੇ ਮਨੁੱਖ ਹੁੰਦੇ ਨੇ ਉੱਤਮ ਮੱਧਮ ਨੀਚ ਤੇ ਸਾਕਟ ਭਾਵਕ ਸਾਮਤ ਦਾ ਕਥਾ ਕਰਤਾ ਲਿਖਦਾ ਹੈ ਉਹ ਕਹਿੰਦਾ ਆਪਣਾ ਹਿੱਤ ਤਿਆਗ ਕਰੇ ਪਰ ਕੋ ਹਿੱਤ ਉੱਤਮ ਹੈ ਨਰ ਤੇ ਜਗ ਮਾਹੀ अपने हित संग करे पर को हित नर है समान वही पग माही अपने हित नाश करे पर को हित राकश है नर ते यग माही बिन ही अपने हित नाश करे पर को हित कहो ते नर कौन कहाई अपने सुख किसे दिया दुखा तो कुर्बान कर देने
देश कौम तो वार देने अपने सुख ते उन्होंने दुख आप ग्रहण कर लेने। उत्तम दर्जा है उस मनुख नूं देवते का दर्जा है। नंबर दो ते जिहड़ा अपना ही काम सवार लैंदा है ते नाल लगदा जिन्ना हो सकदा किसे दा भी करदा है उहनूं मनुखी दर्जा है। तीसरे नंबर ते जिथे मनुख नूं पता लगे भई मेरा काम सौड़दा है पर सौड़दा इस ढंग नाल आ जे दूसरे का बिगाड़दा है ते तां सौड़दा है। अपना काम सवारन लई किसे दा बिगाड़ना उहनूं राक्षस दा दर्जा है। चौथा दर्जा है साकत दा। ते साकत बारे गुरबाणी च दस्या है साकत की ऐसी है रीत जो किश करे सगल विपरीत। साकत दा काम की है? साकत दा काम है जिंदगी च चंगा करना ही कोई नहीं, बुरा ही बुरा करना है। कबीर साहब जी उन्हों दर्जा की देंदे ने साकत नूं, वो कहिंदे कबीर साकत ते सुकर भला राखे अच्छा गाओ। साकत बपरा मर गया कोई ना लै है नाओ। कहिंदे ने साकत नालों सूर चंगा सब तो नखे बिजूदी सूर दी है। पर साकत है मनुखी जामा ही साकत जी, पर अपने कर्मा करके दर्जा नहीं लै सकिया। कहिंदे ने सूरज ते साकत च फर्क की है? सूरज जिथे रहेगा जगह साफ रखेगा गंदगी नहीं खिलरने तक, ते साकत जिथे रहेगा उन्हें बुराइयां नहीं गंदगी खिलार देनी है। ओदियां बुराइयां तो तंग आ जाना आल गुआढ़ में इलाके में। सो कबीर साहब जी साकत नालों सूर दा दर्जा उच्चा रखदे ने। गुसाई तुलसी दास जी ने रामायण दे आदमी वो कोई 84 लाख जून की चीज नहीं छड़ी जिहदा धन्नवाद नहीं कीता ते मंगल नहीं कीता। वो अखीर ते आंदा मैं साकतां दा मंगल कीता ही नहीं, सोचदा भी इहनां दा मंगल किवें करा। ते मंगल ते जिहड़ी किसे च सिफत है वो ही दसणी आ ना। वो फिर पहला प्रमाण देंदा है कहिंदा जहर दी की सिफत है? जहर दी सिफत है भी वो एक रत्ती बंदा खा ले ते मर गया। अमृत दी की सिफत है? अमृत दी एक बूंद भी किसे ने छक ली है वो मर हो गया उन्हें जिंदगी मिल गई। ते ये जहर दी सिफत करन लगे भी तोड़ा खा के बंदा बच रहा है ते सिफत ते नहीं ना ये दिंदे है। वो कहिंदा है मैं साकतां दी सिफत इस ढंग राही करदा जिहड़ी उहनां च सिफत है। करो बंद थल गण सत पाए जो बिन काज दाहे न्यो पाए। कहिंदा मैं उहनां मनुखां नूं नमस्कार हुण करदा है आखरी ते सारिआं नूं करदा जिहड़े इस सुभाअ दे ने, जिहड़े बगैर किसे कारण तों मित्र तों दुश्मन बणे रहिंदे। जिन्हां च सिफत की है कहिंदा सिफत है पर हित हान लाभ जिन के जिन्हें लाभ समझिया होया है भी किसे दा बिगाड़ना है किसे दा काम नहीं सौड़न देना। पता लगा किसे दा काम सौड़दा है ते नीत बनाई है भी बिगाड़न जाना है फिर सोचदा है मेरा पिछों इन्ना बिगड़ जाएगा जे जावां ते, पर अपने बिगड़े की परवाह भी नहीं करता। कहता चलो वह बिना सौड़ जाए अपना बिगड़ जुट कह सकता। कहिंदे ने पर हित हान लाभ जिन के रे जिन्ना लाभ ही समझिया होया किसे दा होगा। उजड़े हरख बखाज बसेरे उजड़िया वेख के खुशी होना ते वासदिया नाल ही ईर्ष्या रखनी। ये बड़ी लंबी चौकी है आपां इतिहास आरंभ करदे हां। मैं अर्ज करन लगा सा भी आ इतिहास विच चक्कर हुंदी है दो किस्म दे मनुखां दी, परउपकारियां दी देवतियां दी ते साकतां दी। ते जिहड़े मनुख ते राक्षस ने इह वी किते किते हिस्सा लै लैंदे ने। सो बहुत ही चक्कर परउपकारी दे ते साकत दी है। परउपकारी नूं दर्जा श्री गुरु अर्जन देव पातशाह देंदे ने। कहिंदे ने परउपकार हर सधारण बंदा नहीं कर सकदा,
करता है जिसकी आत्मक अवस्था ब्रह्म ज्ञान में पहुंच गई। साहब कहते ने ब्रह्म ज्ञानी पर उपकार होवा, ब्रह्म ज्ञानी के हृदय पर उपकार का सदा चार रहा। सो इतिहास हल कर लगे हैं जरा अज पूर्वाजी ने हुक्म किया मुगलिया हुकूमत का छेवां हुक्मरान औरंगजेब परिवार के 13 जी कतल करके दिल्ली के राज तख्त बैठा। एक पिता 3 भरा 9 भतीजे राज तख्त की प्राप्ति की खुशी में इन्हें 4 लाख रुपया मके शरीफ भेट करी। मके मजौर ने 4 लाख ही वापस कर दिता। उन्हें आख्या औरंगजेब तू मुसलमान नहीं तू कुल का पी है इस करके तेरी भेट मके नहीं प्रवान हो सकती। जब ये भेट वापस आई घबराया इन्हें काजियां ते आपदे वजीरां नूं पुछया भी कोई तरीका दसो जिदे नाल इस्लाम दे आगू खुश हो जाण। काजियां आख्या औरंगजेब तरीका बड़ा सौखा है तू इस्लाम धर्म च वाधा कर हिंदुआ ने मुसलमान बना इस्लाम के आगू आप ही खुश हो जाएंगे। गल औरंगजेब दे दिल लगी इन्हें पिछले सारे कानून जेड़े सन वो बदल दिते नवे कानून की बनाए जेज के दंड टैक्स सारे ला के मुसलमाना तो हिंदुआ दे पा दिता वंगारा सारिया हिंदुआ दे पा दितियां ते कोई हिंदू रेशम का कपड़ा नहीं पा सकता सिर ते पगड़ी नहीं बन सकता घोड़े घोड़ी की असवारी नहीं कर सकता 6 महीनों तो वध खाण जोगा अनाज नहीं कर रख सकता। हिंदुआ के घर की स्त्री जी सुंदर है जो किसी मुसलमान के पसंद आ जाए तो उन्होंने कानूनन देनी पैगी। हिंदुआ दिया जनानियां मुसलमान के घर जूठे जाके भांडे मांजन बहुत लंबी खता है कोई हिंदू गहना नहीं पा सकता सोने का। जिथों तक ये हुक्मरानी थी सूबे राज सी अपने अपने सूबेदारों ने इन्हें हुक्म भेजते हिंदुआ नू मुसलमान बनाओ प्यार करके लालच दे के धमकी दे के ते जेड़ा तिना गलां नू नहीं मनदा उन्हू समैत परिवार कतल कर दो उहदी जायदाद जिहड़ी है उन्हां मुसलमानां विच तकसीम कर रहे हो उन्हां मुसलमानां च वंड रहे हो जिहड़े हिंदुआ तों मुसलमान हुंदे ने। औरंगजेब के हुक्म से अमल होया धड़ा ताड़े इस्लाम धर्म बदल लगा हिंदुआ तो मुसलमान होने लगे। कश्मीर के मिर्जे अब्दुल खान सुनिया गया ये सूबा कश्मीर का सूबेदार भी हिंदुआ नु मुसलमान बना कश्मीर च बहुत ही वसों पंडित नहीं सी इन्हें पंडित सदे पंडित जी कश्मीर सुख की जिंदगी जीवन का कोई तरीका है भी इस्लाम धर्म कबूल कर नहीं तो दुख पाओगे। इन्हें आख्या सलाह कर लिए इन्हें सलाह करके दसिया भाई सानू 6 महीने मोहलत दो असी अपने देवी देवते उंगार के वेख लीए ते जे देवी देवते साड़ी अमदाद करनगे कि असी अपने धर्म से डरांगे जे साड़ी अमदाद ना होई असी इस्लाम धर्म कबूल कर लागे। अफगल खान पता थी भाई देवी देवता उन्होंने इन्हें कोई नहीं मंगारना इन्हें पत्थर दिया मूर्तियां के मथे रगड़ते हैं उन्होंने मूर्तियां के जड़िया मूर्तियां से तोड़ के साड़ के चूना बना के मसीत ला लिया। गुरबाणी में पाठ आता जो पत्थर को कहते देव ताकि निर्फल होए सेव जो पत्थर की पाई पाए ताकि काल अजाई जाए। उन्हें आख्या जाओ 6 महीने और टकरा मार लो। ये पंडित का टोला अमरनाथ के मंदिर च गया कश्मीर इन्होंने जाके पोखड़ताल कर दी इन्हें मूर्ति का तरला लिया भी साड़ी अमदाद होवे। 8 दिन भुखे त्याए बैठे रहे 8 दिन तरस परमेश्वर नूं आया इन्हें आकाश बाणी हुई पंडित जी भुखे ना मरो अमरनाथ की मूर्ति ने तुहाडी कोई अमदाद नहीं करनी
ਤੁਸੀਂ ਕੋਈ ਜਿਉਂਦਾ ਜਾਗਦਾ ਦੇਵਤਾ ਪੜੋ। ਇਹਨਾਂ ਤਰਲਾ ਲਿਆ ਜਿਉਂਦਾ ਜਾਗਦਾ ਦੇਵਤਾ ਕਿੱਥੋਂ ਲੱਭੀਏ? ਆਕਾਸ਼ ਬਾਣੀ ਹੋਈ ਸ੍ਰੀ ਗੁਰੂ ਨਾਨਕ ਦੇਵ ਦੀ ਗੱਡੀ ਤੇ ਨਵਾਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਅਨੰਦਪੁਰ ਸਾਹਿਬ ਬੈਠਾ ਹੈ, ਉਹਦੇ ਦਰਬਾਰ ਚ ਜਾ ਕੇ ਪਾ ਗਏ। ਪੰਡਿਤਾਂ ਦਾ ਤੇ ਟੋਲਾ ਕਸ਼ਮੀਰ ਚੋਂ ਤੁਰਿਆ ਅਨੰਦਪੁਰ ਸਾਹਿਬ ਆਇਆ, ਸਾਹਿਬ ਗੁਰੂ ਗੋਬਿੰਦ ਸਿੰਘ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਬਾਰ ਵਿੱਚ ਆ ਕੇ ਆਪਣੀ ਕਮਜ਼ੋਰੀ ਤੇ ਹਕੂਮਤ ਦੇ ਜ਼ੁਲਮ ਬਿਆਨ ਕਰਦੇ ਨੇ। ਕਿਵੇਂ ਬਿਆਨ ਕਰਦੇ ਆ? ਇੱਥੋਂ ਆਪਾਂ ਇਤਿਹਾਸ ਸਾਂਭ ਕਰਦੇ ਹਾਂ, ਸੁਣੋ ਇਸ ਕਥਾ। ਅਮਰਨਾਥ ਦੇ ਮੰਦਰ ਚੋਂ ਸੁਣ ਕੇ ਸੁਰਬਾਣੀ ਏ, ਹੋਈ ਰਵਾਨਾ ਅਨੰਦਪੁਰ ਨੂੰ ਪੰਡਤਾਂ ਦੀ ਟਾਣੀ ਏ। ਬਹਾਦਰ ਸਤਿਗੁਰ ਦੀ ਆਪਣੇ ਦੁਆਰੇ ਆ, ਲੁੜਦੀ ਹਿੰਦ ਬਚਾ ਲਓ ਲਾ ਲਓ ਨਾ ਕਿਨਾਰੇ ਆ। ਜੀਪੀਏ ਰੰਗ ਸਾਰ ਪਿੰਜਰ ਤਨ ਚਿੰਤ ਸੁਕਾਏ ਨੇ, ਤੇਰੇ ਪੈ ਉਹਦਾ ਸਹਾਰ ਹਰ ਤਰਫੋਂ ਆਏ ਨੇ। ਛਕੇ ਨੈਣ ਕੰਠ ਦੁੱਖ ਬਹਿਣ ਉਚਾਰੇ ਆ, ਰੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਮਹਾਰਾਜ ਜੀ ਜੋਰ ਜ਼ੁਲਮ ਦੇ ਚੱਖੜ ਚੁੱਲ ਗਏ, ਹਿੰਦੂ ਧਰਮ ਨੂੰ ਖਤਮ ਕਰਨ ਤੇ ਜ਼ਾਲਮ ਤੁੱਲ ਗਏ। ਜ਼ਾਲਮੀ ਔਰੰਗਜ਼ੇਬ ਲਾਏ ਸਲਾਮੀ ਨਾਰੇ ਆ, ਰੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਹਰੇਕ ਸੂਬੇ ਦੇ ਵਿੱਚ ਉਸਨੇ ਹੁਕਮ ਪਹੁੰਚਾਇਆ ਏ, ਜਬਰੀ ਕਰ ਲੋ ਮੋਮਨ ਜੋ ਹਿੰਦੂਆਂ ਦਾ ਜਾਇਆ ਏ। ਬਹੁ ਚੜਾਈ ਪਈ ਗਲਤੀ ਬਹੁ ਚੜਾਈ ਸਾਰੇ ਦੇਸ਼ ਮਜਾਰੇ ਆ, ਰੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਵੇਦ ਪਾਠ ਤੇ ਯੱਗ ਹਵਨ ਦੀ ਬੰਦੀ ਹੋ ਗਈ ਏ, ਠਾਕਰ ਪੂਜਾ ਟੱਲੀ ਸੰਖ ਦੀ ਵਾਜ ਖਲੋ ਗਈ ਏ। ਇਦਾਂ ਪਾਗਲ ਮਾਝਾ ਆਏ ਅਦਾਰੇ ਆ, ਰੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਤਟ ਤੀਰਥ ਇਸ਼ਨਾਨ ਨਾ ਦਰਸ਼ਨ ਧਰਮ ਸਥਾਨਾਂ ਦਾ, ਮੱਕੇ ਮਦੀਨੇ ਹੱਜ ਦਾ ਕਰ ਲੋ ਪਾਠ ਕੁਰਾਨਾਂ ਦਾ। ਮੋਦੀ ਟਿੱਕਾ ਜੰਨੂ ਪਈ ਮੋਦੀ ਟਿੱਕਾ ਜੰਨੂ ਮੋਦੀ ਜਾਣ ਉਤਾਰੇ ਆ, ਰੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਧਨ ਧਰਤੀ ਤੇ ਧਰਮ ਧਾਮ ਹਿੰਦੂਆਂ ਦੇ ਲੁੱਟੀ ਦੇ, ਲੁੱਟੀ ਦੇ ਸਤ ਸਤੀਆਂ ਦੇ ਨਿਰਦੋਸ਼ੇ ਕੁੱਟੀ ਦੇ। ਦੀਨ ਮਨ ਦੇ ਜਾਨ ਸੰਗਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਵੱਜਦੇ ਢੋਲ ਨਗਾਰੇ ਸ਼ਰਾ ਸ਼ਰੀਅਤ ਜੀਤਾਂ ਦੇ, ਦੇਵ ਦਵਾਲੇ ਢਾ ਕੇ ਉਸਰੇ ਕਲਸ ਮਸੀਤਾਂ ਦੇ। ਮੂਰਤੀਆਂ ਦੇ ਸਾੜ ਤੀਸਲਾ ਚੂਨੇ ਗਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਭਾਰਤ ਦੇ ਰਖਵਾਰੇ ਜੀ ਭਾਰਤ ਦੇ ਰਖਵਾਰੇ, ਦੇਵੀ ਦਿਓ ਤੇ ਸਰਕੇ ਨਹੀਂ, ਲਹੂ ਪਸ਼ੂ ਦੀ ਅੰਸ ਕਿਸੇ ਦੇ ਡੋਲੇ ਫਰਕੇ ਨਹੀਂ। ਹਰਜੈ ਪਿਤਰੀ ਖੂਨ ਸਭੇ ਹੋ ਗਏ ਨਕਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਗਊ ਗਰੀਬ ਦੀ ਛਾ ਰੱਖਦੇ ਨੇ ਤੇ ਛੁਰੀਆਂ ਚੱਲਦੀਆਂ, ਕੁਦਰਤ ਗਾਣੇ ਪਾਪ ਦੀਆਂ ਕਿਉਂ ਜੜਾਂ ਨੀ ਹੱਲਦੀਆਂ। ਗਲੇ ਅਨਰਥ ਫਲੇ ਕਲ ਜੁਗ ਦੇ ਕਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਆਪ ਵਿਸ਼ਨੇ ਅਵਤਾਰ ਸਭੀ ਦੁੱਖ ਹਰੋ ਗਰੀਬਾਂ ਦੇ, ਕਰੋ ਨਸੀਬ ਬੁਲਾਉਂਦੇ ਸਾਡੇ ਬੇਨਸੀਬਾਂ ਦੇ। ਧਰਮ ਖੇਤ ਧਾਰੇ ਆਏ ਭਈ, ਧਰਮ ਖੇਤ ਧਾਰੇ ਆਏ ਮਾਨੁਖ ਜਾਮਾ ਤਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਜੇ ਨਾ ਪਕੜੀ ਬਾਂ ਤਾਂ ਜੀਵਨ ਪਲਟਾ ਖਾਵੇਗਾ, ਰਾਮ ਕ੍ਰਿਸ਼ਨ ਦਾ ਦੇਸ਼ ਤੁਰਕਸਥਾਨ ਹੋ ਜਾਵੇਗਾ। ਪੁਰਖ ਮਲਾ ਹੋ ਪੂਰਨ, ਪੁਰਖ ਮਲਾ ਕਰੋ ਪਾਸਾ ਕਰ ਪਾਰੇ ਆ, ਲੁੜਦੀ ਹਿੰਦ ਬਚਾ ਲੋ ਲਾ ਲੋ ਨਾ ਕਿਨਾਰੇ ਆ। ਦੇਸ਼ ਵਾਸੀਆਂ ਦੀ ਕਮਜ਼ੋਰੀ ਹਕੂਮਤ ਦੇ ਜ਼ੁਲਮ ਬਿਆਨ ਇਹਨਾਂ ਕੀਤੇ ਅੱਖਾਂ ਚੋਂ ਅੱਥਰੂ ਵਹਾ ਕੇ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੁਣੀ ਗਏ ਤੇ ਗਿਆਨੀ ਗਿਆਨ ਸਿੰਘ ਜੀ ਗੁਰੂ ਖਾਲਸਾ ਤਵਾਰੀਖ ਵਿੱਚ ਲਿਖਦੇ ਨੇ, ਕਹਿੰਦੇ ਨੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਹਿਬ ਜ਼ਿਆਦਾ 8 ਸਾਲ ਦਾ ਸੀ, ਇਕਲੌਤਾ ਪੁੱਤਰ ਸੀ। ਇਹ ਬਾਹਰੋਂ ਆਇਆ, ਇਹਨੇ ਆ ਕੇ ਸ੍ਰੀ ਗੁਰੂ ਨਾਨਕ ਦੇਵ ਦੀ ਗੱਡੀ ਨੂੰ ਨਮਸਕਾਰ ਕੀਤੀ, ਪਿਤਾ ਦੀ ਗੋਦ ਵਿੱਚ ਬੈਠਾ ਤੇ ਅਜੀਬ ਕਿਸਮ ਦੇ ਫਰਿਆਦੀ ਡੱਕੇ। ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ
ਇਹ ਅੱਜ ਤੱਕ ਕਦੇ ਗੁਰੂ ਨਾਨਕ ਦੇ ਦਰਬਾਰ ਚ ਆਏ ਨਹੀਂ ਸੀ, ਸਗੋਂ ਵਿਰੋਧ ਤਾਂ ਕਰਦੇ ਹੁੰਦੇ ਸੀ ਭਾਈ ਪੂਜਾ ਲੈਣੀ ਪੰਡਿਤਾਂ ਦਾ ਹੱਕ ਹੈ, ਇਹਨਾਂ ਗ੍ਰਿਸਤੀਆਂ ਦਾ ਕੀ ਹੱਕ ਤੇ ਛਤਰੀਆਂ ਦਾ ਕੀ ਹੱਕ ਹੈ ਪੂਜਾ ਕਰਾਉਣਾ, ਵਿਰੋਧ ਤਾਂ ਕਰਦੇ ਸੀ ਭਾਈ। ਅੱਜ ਬਿਪਤਾ ਨੇ ਘੇਰਾ ਏਦਾਂ ਦਾ ਪਾਇਆ ਹੈ, ਆਵਾਜ਼ ਛਾਉਣਾ ਪਿਆ, ਅਜੀਬ ਕਿਸਮ ਦੇ ਫਰਿਆਦੀ, ਸਿਰਾਂ ਤੇ ਗਿੱਠ ਗਿੱਠ ਲੰਮੀਆਂ ਬੋਧੀਆਂ ਉਹ ਵੀ ਝਿਲਕੀਆਂ ਹੋਈਆਂ, ਚਿਹਰੇ ਉਤਰੇ ਹੋਏ, ਅੱਖਾਂ ਵਿੱਚ ਜੂ ਤੇ ਭੁੱਖ ਤੇ ਇਹਦੇ ਮਾਰੇ ਹੋਏ ਅੱਠਾਂ ਦਸਾਂ ਦਿਨਾਂ ਦੇ। ਪਿਤਾ ਜੀ ਇਹ ਕੌਣ ਨੇ, ਸਵਾਲ ਕਰਤਾ ਪੁੱਤਰ ਨੇ ਗੁਰੂ ਤੇਗ ਬਹਾਦਰ ਦੇ, ਪਿਤਾ ਜੀ ਇਹ ਕੌਣ ਨੇ, ਇਹ ਕੋਈ ਦੁਖੀਏ ਜਾਪਦੇ ਹੈ, ਕੋਈ ਫਰਿਆਦ ਲੈ ਕੇ ਆਏ ਆ ਕਿ ਸ਼੍ਰੀ ਗੁਰੂ ਨਾਨਕ ਦੇਵ ਤੋਂ ਮੈਨੂੰ ਐਵੇਂ ਜਾਪਦਾ ਹੈ ਸ਼੍ਰੀ ਗੁਰੂ ਨਾਨਕ ਦੇਵ ਦੇ ਦਰ ਤੋਂ ਹੁੰਦਾ ਚੰਗਾ। ਸਹਿਗੁਰੂ ਤੇਗ ਬਹਾਦਰ ਨੇ, ਸਹਿਗੁਰੂ ਤੇਗ ਬਹਾਦਰ ਪਾਤਸ਼ਾਹ ਉਹ ਹਸਤੀ ਸਨ ਜਿਨ੍ਹਾਂ ਦੀ ਸ਼ਾਦੀ 9 ਸਾਲ ਦੀ ਉਮਰ ਚ ਹੋਈ, ਜਿਨ੍ਹਾਂ ਨੇ 42 ਸਾਲ ਦੀ ਉਮਰ ਤੱਕ ਬ੍ਰਹਮਚਰਜ ਰੱਖਿਆ ਤੇ 43 ਸਾਲ ਦੀ ਉਮਰ ਵਿੱਚ ਇਹਨਾਂ ਦੇ ਘਰ ਪੁੱਤਰ ਹੋਇਆ ਤੇ ਇਕਲੌਤਾ ਪੁੱਤਰ ਹੈ 8.25 ਸਾਲ ਦਾ ਹੈ, ਹੋਇਆ ਵੀ ਪਿਛਲੀ ਉਮਰ ਹੈ। ਉਹਦੇ ਵੱਲ ਤੱਕਿਆ ਜਦੋਂ ਪੁੱਤਰੇ ਗੱਲ ਤੇਰੇ ਸੁਣਨ ਵਾਲੀ ਨਹੀਂ, ਦੁਨਿਆਵੀ ਢੰਗ ਨਾਲ ਤੱਕਦੇ, ਉਹ ਕਹਿੰਦਾ ਪਿਤਾ ਜੀ ਸਧਾਰਨ ਲੋਕ ਤੇ ਭਾਵੇਂ ਮੈਨੂੰ ਨਾ ਜਾਣਦੇ ਹੋਣ, ਤੁਹਾਨੂੰ ਤੇ ਪਤਾ ਹੈ ਭਈ ਮੈਂ ਜੂਨ ਕੱਟਣ ਨਹੀਂ ਆਇਆ, ਤੁਸੀਂ ਪਰਮੇਸ਼ਰ ਕੋਲ ਮੇਰੀ ਮੰਗ ਕੀਤੀ ਹੈ, ਮੈਂ ਪਰਮੇਸ਼ਰ ਦਾ ਭੇਜਿਆ ਆਇਆ, ਤੁਹਾਨੂੰ ਪਤਾ ਹੈ ਮੈਂ ਕਿਸ ਕੰਮ ਆਇਆ, ਇਹਨਾਂ ਦੀ ਫਰਿਆਦ ਸੁਣਨੀ ਤੇ ਮੈਂ ਆਇਆ ਤੇ ਤੁਸੀਂ ਆ ਜੋ ਤੇਰੇ ਸੁਣਨ ਵਾਲੀ ਨਹੀਂ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਪੁੱਤਰ ਵਿਦੇਸ਼ੀ ਹਕੂਮਤ ਜਿਹੜੀ ਹੈ, ਵਿਦੇਸ਼ੀ ਹਕੂਮਤ ਦਾ ਹੁਕਮਰਾਨ ਔਰੰਗਜ਼ੇਬ, ਉਹ ਹਿੰਦੁਸਤਾਨ ਦੀ ਜਨਤਾ ਦੇ ਜ਼ੁਲਮ ਕਰਦਾ ਹੈ, ਜਿਹਦੇ ਸਾਰਾ ਸਰੀਰ ਦਾ ਖੂਨ ਜਿਹੜਾ ਅੰਮ੍ਰਿਤ ਬਣ ਗਿਆ। ਜਦੋਂ ਜਗਿਆਸੂ ਸਿਮਰਨ ਕਰਦਾ, ਸਿਮਰਨ ਕਰਦਿਆਂ ਕਰਦਿਆਂ ਇੱਕ ਉਹ ਅਵਸਥਾ ਆਉਂਦੀ ਹੈ ਜਦੋਂ ਖੂਨ ਅੰਮ੍ਰਿਤ ਹੋ ਜਾਂਦਾ, ਗੁਰ ਅੰਮ੍ਰਿਤ ਭਿੰਨੀ ਦੇਹੋਰੀ ਅੰਮ੍ਰਿਤ ਬੁਰ ਕੇ ਰਾਮ ਰਾਜੇ, ਜਿੰਨਾ ਗੁਰਬਾਣੀ ਮਨ ਭਾਈਆ ਅੰਮ੍ਰਿਤ ਛੱਕ ਛੱਕੇ, ਜਿਹਦਾ ਖੂਨ ਸਾਰਾ ਅੰਮ੍ਰਿਤ ਬਣ ਗਿਆ, ਉਹ ਜ਼ੁਲਮ ਦੀ ਤਲਵਾਰ ਦੇ ਥੱਲੇ ਆਪਣੀ ਗਰਦਨ ਦੇਵੇ, ਜ਼ੁਲਮ ਦੀ ਤਲਵਾਰ ਦਾ ਵਾਰ ਆਪਣੀ ਗਰਦਨ ਤੇ ਲਵੇ ਤੇ ਇਹਨਾਂ ਦਾ ਧਰਮ ਬਚ ਸਕਦਾ। ਪੁੱਤਰ ਕਹਿੰਦਾ ਪਿਤਾ ਜੀ ਫਿਰ ਤੁਹਾਡੇ ਨਾਲ ਪਵਿੱਤਰ ਰਸਤੀ ਹਿੰਦੁਸਤਾਨ ਕਿਹੜੀ ਹੈ, ਮੈਂ ਰਾਏ ਦੇਣਾ ਇੱਕ ਪੁੱਤਰ ਤੇ ਯਤੀਮ ਹੋਇਆ, ਮੇਰੇ ਦੇਸ਼ ਦੇ ਕਰੋੜਾਂ ਪੁੱਤਰ ਯਤੀਮ ਹੋਣਾ ਬਚਣ, ਇੱਕ ਘਰ ਉਜੜਿਆ ਮੇਰੇ ਦੇਸ਼ ਦੇ ਕਰੋੜਾਂ ਘਰ ਉਜੜਨ ਤੋਂ ਬਚ ਜਾਣ, ਇਹ ਤੇ ਸੌਦਾ ਹੀ ਬੜਾ ਸਸਤਾ ਹੈ, ਮੈਨੂੰ ਯਤੀਮ ਕਰੋ, ਤੁਸੀਂ ਕੁਰਬਾਨੀ ਦਿਓ ਤੇ ਇਹਨਾਂ ਦਾ ਧਰਮ ਬਚਾਓ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਪੁੱਤਰ ਨੂੰ ਪੁੱਟ ਕੇ ਗਾਲ ਨਾਲ ਲਾਇਆ, ਮੱਥਾ ਚੁੰਮਿਆ, ਪੁੱਤਰ ਤੂੰ ਮੈਨੂੰ ਬੜੀ ਸੋਹਣੀ ਰਾਏ ਦਿੱਤੀ, ਪੰਡਿਤ ਜੀ ਤੁਹਾਡੀ ਅਮਦਾਦ ਹੋ ਸਕਦੀ ਹੈ, ਕਹਿ ਦਿੱਤਾ ਆਦੇ ਪਾਤਸ਼ਾਹ ਅਮਦਾਦ ਵਾਸਤੇ ਹੀ ਤੇ ਅਸੀਂ ਆਏ ਹਾਂ, ਜਾਓ ਔਰੰਗਜ਼ੇਬ ਨੂੰ ਕਹਿ ਦਿਓ ਭਈ ਸਾਰੇ ਹਿੰਦੁਸਤਾਨ ਦਾ ਧਾਰਮਿਕ ਆਗੂ ਜਿਹੜਾ ਹੈ ਉਹ ਗੁਰੂ ਤੇਗ ਬਹਾਦਰ ਹੈ, ਗੁਰੂ ਨਾਨਕ ਦੇਵ ਦੀ ਗੱਦੀ ਤੇ ਨਵਾਂ ਗੁਰੂ, ਉਹਦੇ ਨਾਲ ਫੈਸਲਾ ਕਰ ਲਓ, ਜੋ ਇਸਲਾਮ ਧਰਮ ਕਬੂਲ ਕਰ ਲਏ ਤੇ ਦੇਸ਼ ਦੀ 33 ਕਰੋੜ ਜਨਤਾ ਹੀ ਇਸਲਾਮ ਧਰਮ ਚ ਆ ਜਾਏਗੀ। ਆਂਦੇ ਜੀ ਗੱਲ ਜ਼ਬਾਨੀ ਕਲਾਮੀ ਨਹੀਂ ਮੁੱਕਣੀ, ਗੁਰੂ ਤੇਗ ਬਹਾਦਰ ਸਾਹਿਬ ਕੀ ਕਹਿੰਦੇ ਨੇ, ਨਾਵੇਂ ਪਾਤਸ਼ਾਹ ਨੇ ਕਿਹਾ ਪੰਡਤਾਂ ਨੂੰ, ਜਾਓ ਤੁਸਾਂ ਦੇ ਦੁੱਖ ਵੰਡਾਵਾਂਗਾ, ਮੈਂ ਬਲੀਦਾਨ ਦੇ ਕੇ ਸੀਸ ਆਪਣੇ ਦਾ, ਜ਼ੁਲਮਦੀ ਨੂੰ ਮਾਤ ਪਾਵਾਂਗਾ ਮੈਂ, ਮੇਰਾ ਬਾਲ ਜਤੀਮ ਹੋ ਜਾਏ ਬੇਸ਼ੱਕ, ਰੋਂਦੇ ਤੁਸਾਂ ਦੇ ਬਾਲ ਖਸਾਵਾਂਗਾ ਮੈਂ, ਮੇਰਾ ਵੱਥੇ ਜਾ ਉਜੜੇ ਫਿਕਰ ਕੋਈ ਨਹੀਂ, ਐ ਪਰ ਉਜੜੀ ਹਿੰਦ ਵਸਾਵਾਂਗਾ ਮੈਂ, ਬੇਫਿਕਰ ਜਾ ਕਹਿ ਦਿਓ ਬਾਦਸ਼ਾਹ ਨੂੰ, ਹੈ ਜੇ ਤੇਗ ਬਹਾਦਰ ਅਗਵਾਨਾ ਸਾਡਾ
मंजूर सानू ओदे नाल गए पक्का बयान साडा पादशाह पता नहीं औरंगजेब दे सामने साडी जबान भी खुले के ना कोई लिखती सबूत होना चाहिए तुसी अपने वालों कुछ लिख के दो साहब कहिंदे ने पंडित जी अर्जी तुसी लिख लो दस्तखत मेरे कोलों करा लिया जे पंडितां ने अर्जी लिखी गुरु तेग बहादुर साहब ने उस अर्जी ते दस्तखत कर दिते पंडित लिजा के मिर्जे अफजल खान नूं किवें देंदे ने अफजल खान जिहड़ा सी उह दिल्ली किवें भेजदा है सुनो इस बारे बैठे अर्जी लिखी ब्राह्मणा सारी करके सोच विचार धार्मिक साडी कौम दा गुरु नानक दा नवा अवतार गुरु नानक दा नवा अवतार बसदा सूरज चमकदा बैठा आनंदपुर विचकार पर मनुख की अपनी अपनी शख्सियत होंगी है
ਗੁਰੂ ਤੇਗ ਬਹਾਦਰ ਸਾਹਿਬ ਦਾ ਇਹਨਾਂ ਤੇ ਪ੍ਰਭਾਵ ਹੀ ਇਹੋ ਜਿਹਾ ਪਿਆ, ਇਹ ਨਾ ਨਹੀਂ ਕਰ ਸਕੇ। ਚੰਗਾ ਪਾਤਸ਼ਾਹ ਦੋ ਮਹੀਨਿਆਂ ਨੂੰ ਆ ਜਾ ਜੇ, ਇਹਨਾਂ ਦਿੱਲੀ ਜਾ ਕੇ ਔਰੰਗਜ਼ੇਬ ਨੂੰ ਸੁਣਿਆ ਦਿੱਤਾ। ਔਰੰਗਜ਼ੇਬ ਸੋਚਣ ਲੱਗਾ ਤੇ ਔਰੰਗਜ਼ੇਬ ਦੇ ਕੋਲ ਬੈਠਾ ਸੀ ਰਾਮ ਰਾਏ। ਰਾਮ ਰਾਏ ਸੀ ਸੱਤਵੇਂ ਗੁਰੂ ਹਰ ਰਾਏ ਸਾਹਿਬ ਦਾ ਪੁੱਤਰ, ਗੁਰੂ ਹਰਕ੍ਰਿਸ਼ਨ ਤੋਂ ਵੱਡਾ ਰਾਮ ਰਾਏ ਸੀ। ਤੇ ਜਦੋਂ ਧੀਰ ਮੱਲ ਨੇ ਗੁਰੂ ਹਰ ਰਾਏ ਸਾਹਿਬ ਤੇ ਅਰਜੀ ਪਾਈ ਹੈ ਤੇ ਔਰੰਗਜ਼ੇਬ ਨੇ ਆਖਿਆ ਸੀ ਜਾਂ ਕਰਾਮਾਤ ਵਿਖਾਓ ਜਾਂ ਆ ਕੇ ਮੇਰੇ ਬਿਆਨ ਦਿਓ ਦਿੱਲੀ, ਤੇ ਜਾਂ ਇਹਨੂੰ ਗੱਦੀ ਦੇ ਦਿਓ। ਸਾਹਿਬ ਗੁਰੂ ਹਰ ਰਾਏ ਸਾਹਿਬ ਨੇ ਆਖਿਆ ਮੈਂ ਤੁਰਕ ਦੇ ਮੱਥੇ ਨਹੀਂ ਲੱਗਣਾ, ਇਸ ਆਪਣੇ ਪੁੱਤਰ ਨੂੰ ਰਾਮ ਰਾਏ ਨੂੰ ਵੱਡੇ ਪੁੱਤਰ ਨੂੰ 72 ਕਰਾਮਾਤਾਂ ਦੇ ਕੇ ਦਿੱਲੀ ਭੇਜਿਆ। ਇਹਨੇ ਉਹ 72 ਕਰਾਮਾਤਾਂ ਕਿਵੇਂ ਵਿਖਾਈਆਂ, ਬੜੀ ਲੰਮੀ ਕਥਾ ਹੈ। ਸੋ ਮੈਂ ਬੇਨਤੀ ਕਰ ਰਿਹਾ ਸਾਂ ਵੀ ਔਰੰਗਜ਼ੇਬ ਦੇ ਅਧੀਨ ਹੋ ਗਿਆ ਸੀ, ਔਰੰਗਜ਼ੇਬ ਇਹਨੂੰ ਪੀਰ ਮੰਨਦਾ ਸੀ, ਔਰੰਗਜ਼ੇਬ ਆਪਣੇ ਰਾਜ ਤਖ਼ਤ ਤੇ ਇਹਨੂੰ ਕੋਲ ਬਿਠਾਉਂਦਾ ਸੀ, ਇਹ ਬੈਠਾ ਸੀ ਕੋਲ। ਇਹ ਕਹਿੰਦਾ ਹੈ ਔਰੰਗਜ਼ੇਬ ਸੋਚਣਾ ਗੁਰੂ ਤੇਗ ਬਹਾਦਰ ਸਾਹਿਬ ਝੂਠ ਨਹੀਂ ਬੋਲਦੇ, ਰਾਮ ਰਾਏ ਕਹਿੰਦਾ ਜੇ ਉਹਨਾਂ ਕਿਹਾ ਹੈ ਤੇ ਆ ਜਾਣਗੇ। ਔਰੰਗਜ਼ੇਬ ਦਾ ਮਨ ਟਿਕ ਗਿਆ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਆਨੰਦਪੁਰ ਸਾਹਿਬ ਦਾ ਕੰਮ ਜਿਹੜਾ ਸੀ ਉਹ ਯੋਗ ਸਿੱਖਾਂ ਨੂੰ ਸੌਂਪ ਕੇ ਪੰਜ ਸਿੱਖ ਨਾਲ ਲੈ ਕੇ ਮਤੀ ਦਾਸ, ਭਾਈ ਦਿਆਲਾ, ਬਾਬੇ ਕਾ ਗੁਰਦਿੱਤਾ, ਭਾਈ ਉਦਾ ਤੇ ਭਾਈ ਜਿੰਦਾ 1732 ਵਿਕਰਮੀ 11 ਜੇਠ ਵਾਲੇ ਦਿਨ ਆਨੰਦਪੁਰ ਸਾਹਿਬ ਤੋਂ ਤੁਰਦੇ ਆ ਤੇ ਕਿਹੜੇ ਰਸਤੇ ਪੈਂਦੇ ਆ, ਕਿੱਥੋਂ ਕਿੱਥੋਂ ਦੀ ਜਾਂਦੇ ਆ, ਇਹ ਅਗਲੀ ਕਵਿਤਾ ਦੀ ਸਰਵਣ ਹੈ। ਦੇਖਦੇ ਕੁਟੰਗ ਸਮੇਂ ਦੀ ਕੁਚਾਲ ਦਾ, ਸਿਰ ਮੱਥੇ ਪਾਣਾ ਮੰਨ ਕੇ ਅਕਾਲ ਦਾ, ਤਿਆਰੀ ਸੋਢੀ ਸੋਲਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਯੋਗ ਸੌਂਪ ਸੰਗਤਾਂ ਨੂੰ ਕਾਰਿਆ, ਪੰਜ ਸਿੱਖ ਨਾਲ ਕਰ ਲੈ ਤਿਆਰਿਆ, ਅਰਦਾਸ ਹੋਵਾਂ ਤੇ ਰੁਆਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਸੇਵਕਾਂ ਦੀ ਇੱਛਾ ਪਜਾਉਂਦੇ, ਸਨੇ ਸਨੇ ਜਾਂਦੇ ਪੰਦ ਨੂੰ ਮੁਕਾਉਂਦੇ, ਨੰਦਰ ਸਾਹਿਬ ਬਾਦ ਆਣਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਸੈਫ ਦੀਨ ਖਾਨ ਕੀਤਾ ਆ ਦਿਦਾਰਿਆ, ਕਹਿੰਦਾ ਧੰਨ ਭਾਗ ਦਾਸ ਨੂੰ ਜੇ ਤਾਰਿਆ, ਸੇਵਕਾਂ ਦੀ ਸੇਵਾ ਪਰਵਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਪ੍ਰੇਮ ਪ੍ਰੇ ਵੇਖ ਵਿਸ਼ਵਾਸ ਉਸ ਦੇ, ਪੂਰੇ ਦੋ ਮਹੀਨੇ ਰਹੇ ਪਾਸ ਉਸ ਦੇ, ਚੱਲੀ ਆਪਣੇ ਸਮਾਨ ਆਣਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਬਾਦਸ਼ਾਹ ਉਡੀਕ ਚਾੜਿਆ ਸਵਾਰਿਆ, ਗ੍ਰਿਫਤਾਰੀ ਦਾ ਇਨਾਮ ਵੀ ਹਜ਼ਾਰਿਆ, ਚੜੇ ਪਾਲਣੇ ਜਵਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਮਹਾਰਾਜ ਜੀਂਦ ਰੋਤਕ ਚੋਂ ਲੰਘਿਆ, ਪ੍ਰੇਮੀਆਂ ਦੀ ਪੂਰੀ ਕਰ ਦੇ ਉਮੰਗਿਆ, ਆਗਰੇ ਦਾ ਭਰਿਆ ਧਿਆਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਜਿੱਥੇ ਮਾਤਾ ਦੱਸੀ ਕਰਦੀ ਉਡੀਕ ਸੀ, ਕੱਪੜਾ ਉਣਾਇਆ ਕੱਟ ਕੇ ਬਰੀਕ ਸੀ, ਉਹਦੇ ਪਾਸ ਖੇਰ ਦੇ ਦੀ ਜਾਣਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਕਰਕੇ ਦੀਦਾਰ ਉਹ ਨਿਹਾਲ ਹੋ ਗਈ, ਕੱਪੜੇ ਵੀ ਭੇਟ ਦੇ ਸੁਖਾਲ ਹੋ ਗਈ, ਸੰਗਤਾਂ ਵੀ ਕੀਤਾ ਸਨਮਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਆਗਰੇ ਦੇ ਸਿੱਖਾਂ ਤੋਂ ਵਧੈਗੀ ਪਾਏ ਕੇ, ਬੈਠੇ ਬਾਰ ਬਾਰ ਬਾਗ ਵਿੱਚ ਆਏ ਕੇ, ਮੌਜ ਨਾਲ ਕੌਤਕ ਵਿਖਾਣਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਇੱਕ ਭੇਟਾਂ ਚਾਰ ਦੇ ਯਾਰੀ ਨੂੰ ਬੁਲਾਏ ਕੇ, ਮੁੰਦਰੀ ਦੁਸ਼ਾਲਾ ਉਸ ਨੂੰ ਫੜਾਏ ਕੇ, ਇਸ ਢੰਗ ਨਾਲ ਫਰਮਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਕਹਿੰਦੇ ਗਹਿਣੇ ਤਰਕੇ ਮੁੰਦਰੀ ਬਜ਼ਾਰਿਆ, ਲੈ ਛਾਲ ਵਿੱਚ ਮਠਿਆਈ ਦਾਰਿਆ, ਜਾਲੀ ਪਹੁੰਚੀ ਅਦਕਾਨਿਆ, ਚੱਲੇ ਮਹਾਰਾਜ ਦੇਣ ਬਲੀਦਾਨਿਆ, ਬਾਣੀਏ ਤਕਾਇਆ ਮੁੰਦਰੀ ਤੇ ਛਾਲ ਨੂੰ,
ਕੀਤੀ ਜਾ ਖਬਰ ਝੱਟ ਕੋਤਵਾਲ ਨੂੰ ਕੋਤਵਾਲ ਲੀਤੀ ਪੁਲਸਾ ਮਹਾਨਿਆ ਚੱਲੇ ਮਹਾਰਾਜ ਦੇਣ ਬਲੀਦਾਨਿਆ ਲੈ ਕੇ ਫੌਜਦਾਰ ਨਾਲ ਕਿਹੜਾ ਪਾ ਲਿਆ ਕਰ ਗ੍ਰਿਫਤਾਰ ਕਿਲੇ ਚ ਬਿਠਾ ਲਿਆ ਫਿਰ ਦਿੱਲੀ ਦੇ ਪਿਆਨਿਆ ਚੱਲੇ ਮਹਾਰਾਜ ਦੇਣ ਬਲੀਦਾਨਿਆ ਪਹੁੰਚ ਗਏ ਨੇ ਦਿੱਲੀ ਦਿੱਲੀ ਪਤੀ ਪਾਸਿਆ ਲੇਖੇ ਲਾਉਣ ਲੱਗੇ ਜੀਵਨ ਦੀ ਰਾਸਿਆ ਬਾਦਸ਼ਾਹ ਦੇ ਨਾਲ ਹੋਣਗੇ ਬਿਆਨਿਆ ਚੱਲੇ ਮਹਾਰਾਜ ਦੇਣ ਬਲੀਦਾਨਿਆ ਅਨੰਦਪੁਰ ਸਾਹਿਬ ਤੋਂ ਤੁਰ ਕੇ ਪਟਿਆਲੇ ਇਲਾਕੇ ਵਿੱਚ ਬਹਾਦਰਗੜ੍ਹ ਕਿਲੇ ਦੇ ਸਾਹਮਣੇ ਸੜਕ ਤੋਂ ਦੂਸਰੇ ਪਾਸੇ ਇੱਥੇ ਸੀ ਇੱਕ ਸੈਫਾਬਾਦ ਨਗਰ ਸੈਫ ਅਲੀ ਦੀਨ ਸੱਯਦ ਇੱਥੋਂ ਦਾ ਮਾਲਕ ਸੀ ਇਹ ਗੁਰੂ ਘਰ ਦਾ ਸੇਵਕ ਸੀ ਇਹ ਦੋ ਦੋ ਤਿੰਨ ਤਿੰਨ ਮਹੀਨੇ ਅਨੰਦਪੁਰ ਸਾਹਿਬ ਜਾ ਕੇ ਅੱਥੀ ਸੇਵਾ ਕਰਦਾ ਹੁੰਦਾ ਇਹਦੇ ਕੋਲ ਆਏ ਇਹਨੇ ਪ੍ਰੇਮ ਇੰਨਾ ਕੀਤਾ ਦੋ ਮਹੀਨੇ ਜਾਣ ਹੀ ਨਾ ਦਿੱਤਾ ਇਹਦਾ ਇੱਕ ਚੇਲਾ ਸੀ ਖੈਰਦੀਨ ਪਠਾਣ ਉਹ ਸੀ ਸਮਾਣੇ ਦਾ ਇੱਥੋਂ ਦੋ ਮਹੀਨਿਆਂ ਬਾਅਦ ਉਹ ਲੈ ਆਇਆ ਉਹਦੇ ਘਰ ਸਮਾਣੇ ਆ ਕੇ ਚਾਰ ਦਿਨ ਰਹੇ ਔਰੰਗਜ਼ੇਬ ਨੇ ਦੋ ਮਹੀਨੇ ਉਡੀਕ ਕੇ ਗ੍ਰਿਫਤਾਰੀ ਦੇ ਵਰੰਟ ਜਾਰੀ ਕਰ ਦਿੱਤੇ ਇੱਕ ਹਜ਼ਾਰ ਰੁਪਇਆ ਗ੍ਰਿਫਤਾਰੀ ਦਾ ਇਨਾਮ ਰੱਖ ਦਿੱਤਾ ਤੇ ਫੌਜੀ ਸਿਪਾਹੀ ਤੇ ਪੁਲਿਸ ਦੇ ਸਿਪਾਹੀ ਪਾਲਣੇ ਸ਼ੁਰੂ ਹੋ ਗਏ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸਮਾਣੇ ਚ ਚਾਰ ਦਿਨ ਰਹੇ ਤੇ ਚਾਰ ਰਾਤਾਂ ਇਹਨਾਂ ਦਿਨਾਂ ਚ ਸਮਾਣੇ ਦੀ ਤਲਾਸ਼ੀ ਹੁੰਦੀ ਰਹੀ ਪਰ ਉਹ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਨਹੀਂ ਕਰ ਸਕੇ ਇੱਥੋਂ ਤੁਰ ਕੇ ਦਿੱਲੀ ਤੋਂ ਲਾਂਭੇ ਗੁਰੂ ਸਾਹਿਬ ਰੋਹਤਕ ਜੀਂਦ ਦੇ ਰਸਤੇ ਇਹ ਚਲੇ ਗਏ ਆਗਰੇ ਇੱਕ ਮਾਤਾ ਜੱਸੀ ਸੀ ਜਿਹੜੀ ਹਰ ਸਾਲ ਹੱਥੀ ਸੂਤ ਕੱਟ ਕੇ ਕੱਪੜਾ ਬਣਾ ਕੇ ਅਨੰਦਪੁਰ ਸਾਹਿਬ ਭੇਟ ਕਰਕੇ ਹੋਏ ਹੁੰਦੀ ਸੀ ਐਤਕਾਂ ਉਹਦੀ ਸਰੀਰਕ ਹਾਲਤ ਬੜੀ ਕਮਜ਼ੋਰ ਸੀ ਅਨੰਦਪੁਰ ਸਾਹਿਬ ਨਹੀਂ ਜਾ ਸਕੀ ਉਹਦੀ ਅਰਦਾਸ ਸੀ ਮੇਰੀ ਭੇਟ ਘਰ ਆ ਕੇ ਲੈਣ ਉਹਦੇ ਘਰ ਗਏ ਉਹਦੇ ਕੋਲ ਜਾ ਕੇ ਭੇਟ ਲਈ ਆਗਰੇ ਦੀਆਂ ਸੰਗਤਾਂ ਨੇ ਸਤਿਕਾਰ ਕੀਤਾ ਤਿੰਨ ਦਿਨ ਆਗਰੇ ਰਹੇ ਤਿੰਨੀ ਦਿਨੀ ਗੁਰੂ ਸਾਹਿਬ ਆਗਰੇ ਦੀਆਂ ਸੰਗਤਾਂ ਤੋਂ ਵਿਦਾਇਗੀ ਲੈ ਕੇ ਵਾਰ ਵਾਰ ਬਾਗ ਵਿੱਚ ਆ ਬੈਠੇ ਤੇ ਆਪਣੀ ਮਨ ਨਾ ਮਰਜ਼ੀ ਨਾਲ ਗ੍ਰਿਫਤਾਰੀ ਦੇਣ ਲੱਗੇ ਨੇ ਇਹਨਾਂ ਦੇ ਹੱਥ ਦੀ ਉਂਗਲੀ ਵਿੱਚ ਸੀ ਇੱਕ ਮੁੰਦਰੀ ਜਿਹਦੇ ਵਿੱਚ ਸੀ ਮੋਹਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਸੂਰਜ ਪ੍ਰਕਾਸ਼ ਵਿੱਚ ਦੋਵਾਂ ਥਾਈਂ ਇਸ ਮੁੰਦਰੀ ਦਾ ਨਾਮ ਹੋਇਆ ਜਦੋਂ ਜੋਧਪੁਰ ਦੇ ਰਾਜੇ ਨਾਲ ਅਸਾਮ ਬੰਗਾਲ ਚ ਗਏ ਹੈ ਉੱਥੋਂ ਦੇ ਰਾਜੇ ਰਾਮ ਰਾਏ ਨੇ ਜਦੋਂ ਬੇਨਤੀ ਕੀਤੀ ਹੈ ਪਾਤਸ਼ਾਹ ਪੁੱਤਰ ਦੀ ਦਾਤ ਬਖਸ਼ੋ ਇਸ ਹੱਥ ਦੀ ਉਂਗਲੀ ਦੀ ਮੁੰਦਰੀ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਮੋਹਰ ਉਹਦੇ ਮੱਥੇ ਚ ਲਾ ਦਿੱਤੀ ਜਾਂ ਰਾਮ ਰਾਏ ਤੈਨੂੰ ਸ਼੍ਰੀ ਗੁਰੂ ਨਾਨਕ ਦੇਵ ਦੇ ਘਰ ਵਿੱਚੋਂ ਪੁੱਤਰ ਦੀ ਦਾਤ ਬਖਸ਼ੋ ਸਾਲ ਦੇ ਅੰਦਰ ਤੇ ਘਰ ਪੁੱਤਰ ਹੋਏਗਾ ਜਿਹਦੇ ਜਨਮ ਸਮੇਂ ਹੋਈ ਉਹਦੇ ਮੱਥੇ ਵਿੱਚ ਸਾਡੀ ਮੁੰਦਰੀ ਦੀ ਮੋਹਰ ਤੇ ਤੂੰ ਸਮਝੀ ਗੁਰੂ ਨਾਨਕ ਦੇਵ ਦੇ ਘਰੋਂ ਮਿਲਿਆ ਤੇ ਜੇ ਮੋਹਰ ਨਾ ਹੋਈ ਤੇ ਤੂੰ ਆਖੀਏ ਤੇ ਮੇਰਾ ਹੀ ਭਾਗਾ ਕਰਕੇ ਹੋਇਆ ਤੇਗ ਬਹਾਦਰ ਪਿਆਵੇ ਚੂਰ ਸਿੰਘ ਮਿਲ ਗਿਆ ਉਹ ਰਾਜਾ ਰਤਨ ਰਾਏ ਹੋਇਆ ਜਿਹਨੇ ਬੜੀਆਂ ਮੋਹਰ ਕੀਤੀਆਂ ਅਨੰਦਪੁਰ ਸਾਹਿਬ ਭੇਟਾਂ ਕੀਤੀਆਂ ਲਿਆ ਕੇ ਉਹਦੇ ਮੱਥੇ ਵਿੱਚ ਜਨਮ ਸਮੇਂ ਮੁੰਦਰੀ ਦੀ ਮੋਹਰ ਸੀ ਇਹ ਅਜਾੜੀ ਨੂੰ ਦਿੱਤੀ ਮੁੰਦਰੀ ਤੇ ਖਾਲ ਜਾਂ ਬਾਜ਼ਾਰ ਚ ਵੇਚ ਕੇ ਜਾਂ ਗਹਿਣੇ ਪਾ ਕੇ ਤੇ ਮਠਿਆਈ ਖਰੀਦ ਕੇ ਛਾਲ ਵਿੱਚ ਪਾ ਕੇ ਲਿਆ ਇਹ ਇਹਨਾਂ ਸਿੱਖਾਂ ਨੂੰ ਛਕਾਉਣੀ ਆ ਉਹ ਦੁਕਾਨ ਤੇ ਗਿਆ ਤੇ ਦੁਕਾਨਦਾਰ ਨੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਦੀ ਮੋਹਰ ਪੜ ਲਈ ਉਹਨੇ ਅਜਾੜੀ ਨੂੰ ਖਾ ਕੇ ਪੜਾ ਪੁਲਿਸ ਦੀਆਂ ਕਰਮਚਾਰੀਆਂ ਨੇ ਬਹੁਤ ਸਾਰੀ ਪੁਲਿਸ ਲਈ ਆ ਕੇ ਬਾਗ ਨੂੰ ਘੇਰਾ ਪਾਇਆ ਗੁਰੂ ਤੇਗ ਬਹਾਦਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਕਿਲੇ ਚ ਲੈ ਗਏ ਔਰੰਗਜ਼ੇਬ ਨੂੰ ਖਬਰ ਭੇਜੀ ਗੁਰੂ ਤੇਗ ਬਹਾਦਰ ਸਾਹਿਬ ਗ੍ਰਿਫਤਾਰ ਹੋ ਗਏ ਨੇ ਉਹਨੇ ਕਿਹਾ ਫੌਜੀ ਹਿਰਾਸਤ ਵਿੱਚ ਦਿੱਲੀ ਭੇਜ ਦਿਓ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਪਹੁੰਚਾ ਦਿੱਤੇ ਗਏ ਇਹ ਵਜ਼ੀਰਾਂ ਮਸੰਦੀਆਂ ਨੂੰ ਪੁੱਛਦਾ ਨੌਕਰਾਂ ਚਾਕਰਾਂ ਨੂੰ ਕਾਜ਼ੀਆਂ ਨੂੰ ਭਾਈ ਦੱਸੋ ਇਹਨਾਂ ਨਾਲ ਗੱਲ ਕਿਹੜੇ ਢੰਗ ਨਾਲ ਸ਼ੁਰੂ ਕਰੀਏ
ਕਾਜੀ ਨੇ ਕਿਹਾ ਔਰੰਗਜ਼ੇਬ ਹੋਏ ਸਧਾਰਨ ਬੰਦੇ ਨਹੀਂ, ਇਹ ਸ਼੍ਰੀ ਗੁਰੂ ਨਾਨਕ ਦੇਵ ਦੀ ਗੱਦੀ ਦੇ ਮਾਲਕ ਨੇ, ਉਸ ਗੱਦੀ ਦੇ ਜਿਹੜੀ ਸਾਰੀ ਦੁਨੀਆਂ ਚੋਂ ਉੱਚੀ ਗੱਦੀ ਹੈ। ਤਿੰਨ ਤਰੀਕਾ ਇਹ ਵਰਤ ਵੀ ਬਾਹਰ ਪ੍ਰੇਤ ਦੀ ਉਜਾੜੀ ਹੋਈ ਹਵੇਲੀ ਹੈ ਜਿੱਥੇ ਉਸ ਦੋਸ਼ੀ ਨੂੰ ਬੰਦ ਕਰੀਦਾ ਜਿਹਨੂੰ ਮੌਤ ਦੀ ਸਜ਼ਾ ਦਿੱਤੀ ਹੋਵੇ ਤੇ ਜਿਹਨੇ ਉਹਦੀ ਲਾਸ਼ ਮਿਲਦੀ ਹੈ। ਪੰਜਾਂ ਸਿੱਖਾਂ ਸਾਹਿਬ ਉੱਥੇ ਇਹਨਾਂ ਨੂੰ ਬੰਦ ਕਰਦੇ ਜੇ ਤੇ ਆਪਣੀ ਕਿਸੇ ਕਰਾਮਾਤ ਨਾਲ ਜਿਉਂਦੇ ਆ ਇਹਨੇ ਕੋਲ, ਤੇ ਫਿਰ ਗੱਲ ਕਰਨ ਦਾ ਢੰਗ ਸੋਚ ਲਾਂਗੇ। ਤੇ ਜੇ ਸਧਾਰਨ ਬੰਦਿਆਂ ਵਾਂਗ ਉੱਥੇ ਫਤਿਹ ਹੋ ਗਏ ਤੇ ਫਿਰ ਆਪਣਾ ਵਰਤਾਅ ਜਿਹੜਾ ਹਿੰਦੁਸਤਾਨ ਦੀ ਜਨਤਾ ਨਾਲ ਉਹ ਕਰੀ ਚੱਲਾਂਗੇ। ਗੱਲ ਔਰੰਗਜ਼ੇਬ ਦੇ ਦਿਲ ਲੱਗੀ, ਗੁਰੂ ਤੇਗ ਬਹਾਦਰ ਸਾਹਿਬ ਨੂੰ ਪੰਜਾਂ ਸਿੱਖਾਂ ਸਾਹਿਬ ਇਸ ਪ੍ਰੇਤ ਦੀ ਉਜਾੜੀ ਹੋਈ ਹਵੇਲੀ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਅੱਗੇ ਸੰਤਰੀ ਖਿਲਾਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਰਾਤ ਕਿਵੇਂ ਬਤੀਤ ਕਰਦੇ ਨੇ, ਇਸ ਪ੍ਰੇਤ ਨੂੰ ਜ਼ਿੰਦਗੀ ਦਾ ਦਾਨ ਕਿਵੇਂ, ਮੁਕਤੀ ਦਾ ਦਾਨ ਕਿਵੇਂ ਦਿੰਦੇ ਆ, ਸੁਣੋ। ਮਿਲ ਨਾਲ ਮੁਲਾਣੇ ਦੇ ਮਸਲ ਤੇ ਔਰੰਗਜ਼ੇਬ ਠਹਿਰਾਈ, ਉਹ ਬਾਰ ਹਵੇਲੀ ਹੈ ਜਿਸਮੇ ਪ੍ਰੇਤ ਰਹੇ ਦੁਖਦਾਈ, ਠਹਿਰ ਨਾ ਸਕਦਾ ਏ ਜਿਸ ਦੇ ਅੰਦਰ ਮਾਨਸ ਜਾਇਆ, ਸ਼ਕਤੀ ਗੁਰ ਪਰਖਣ ਲਈ ਤੇਰਾ ਇਸ ਥਾਂ ਗਿਆ ਲਵਾਇਆ, ਮਾਲਕ ਮਕਾਨ ਸਭੇ ਇਸੇ ਰਾਤ ਸ਼ੁਮਾਰ ਮੁਕਾਏ, ਕੋਈ ਸ਼ਹਿਰ ਨਿਵਾਸੀ ਵੀ ਦਰਦਾ ਨਿਕਟ ਨਾ ਇਸ ਦੇ ਜਾਏ, ਦੋਸ਼ੀ ਰਾਜ ਧਰੋਈ ਇੱਥੇ ਜਾਵੇ ਕੈਦ ਕਰਾਇਆ, ਸ਼ਕਤੀ ਗੁਰ ਪਰਖਣ ਲਈ ਤੇਰਾ ਇਸ ਥਾਂ ਗਿਆ ਲਵਾਇਆ, ਜੇਰਿਆ ਸੁਬਾਹ ਤੱਕ ਜਿਉਂਦਾ ਕਰਕੇ ਕਰਾਮਾਤ ਦੇ ਹਿੱਲੇ, ਫਿਰ ਸ਼ਰਾਦ ਛੱਡਾਂਗੇ ਇਸ ਦੇ ਤੀਰ ਨਾਗਿਆਂ ਕੀਲੇ, ਮਨ ਲੈ ਸਲਾਮ ਜਿਵੇਂ ਮਨ ਲੈ ਸਲਾਮ ਜਿਵੇਂ ਚਾਹੀਏ ਸੋਈ ਦਾ ਬਣਾਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਇਸ ਥਾਂ ਗਿਆ ਲਵਾਇਆ, ਜਾਦੂ ਤਾਂ ਹਕੂਮਤ ਦੇ ਜਾਦੂ ਤਾਂ ਹਕੂਮਤ ਦੇ ਤੁਰ ਗਏ ਤਾਲੇ ਬਾਹਰੋਂ ਲਾ ਕੇ, ਛੱਡ ਗਏ ਨਿਗਰਾਨੀ ਲਈ ਸੰਤਰੀ ਥੋੜੀ ਦੂਰ ਹਟਾ ਕੇ, ਆਪ ਅੰਧੇਰੀ ਜਾ ਤਾਂ ਇਹ ਪ੍ਰੇਤ ਪਿਆਣ ਕੇ ਆਇਆ, ਤਾਂ ਇਹ ਪ੍ਰੇਤ ਪਿਆਣ ਕੇ ਆਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਇਸ ਥਾਂ ਗਿਆ ਲਵਾਇਆ, ਪਹਿਲੇ ਤਾਂ ਦੂਰੋਂ ਹੀ ਲੱਗਾ ਦੇਣ ਤਰਾਸ ਘਨੇਰੇ, ਉਹ ਹਿਰਦਾ ਸ਼ਾਂਤ ਗਿਆ ਕੀਤਾ ਆਣ ਦੀਦਾਰ ਦਾ ਨੇੜੇ, ਮਨ ਦੀ ਮਰਨ ਗਈ ਡਿੱਗਾ ਚਰਨੀ ਤਰਲਾ ਪਾਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਇਸ ਥਾਂ ਗਿਆ ਲਵਾਇਆ, ਮਹਾਰਾਜ ਮੈਂ ਮੰਦ ਮਤੀ ਮੁਝ ਤੇ ਨਜ਼ਰ ਮੇਰ ਦੀ ਪਾਓ, ਬਖਸ਼ੋ ਸੁਪਾਗ ਸੇਵਾ ਦਾਸ ਦੇ ਸੁੱਤੇ ਕਰਮ ਜਗਾਓ, ਚਾਰੋ ਜਰ ਜੁਰਮਾਂ ਦੀ ਤਾਰ ਭਵ ਸਾਗਰ ਚੋਂ ਨਜ਼ਰ ਆਇਆ, ਸ਼ਕਤੀ ਗੁਰ ਪਰਖਣ ਲਈ ਤੇਰਾ ਇਸ ਥਾਂ ਗਿਆ ਲਵਾਇਆ, ਹੋ ਅਲੋਪ ਗਿਆ ਸੇਵਾ ਸਮਾਂ ਵੇਖ ਸੁਖਕਾਰੀ, ਜਾ ਪੁੰਨੇ ਗੰਨੇ ਲੈ ਦਾਖਾ ਸੇਵੇ ਅਨਾਰ ਕਧਾਰੀ, ਸੋਗੀ ਗਰੀਬ ਦਾ ਮਾਂ ਦੀ ਸੋਗੀ ਗਰੀਬ ਦਾ ਮਾਂ ਦੀ ਖਾਜਾ ਪਿਸਤਾ ਦੀ ਚਿਰ ਲਾਇਆ, ਸ਼ਕਤੀ ਗੁਰ ਪਰਖਣ ਲਈ ਤੇਰਾ ਏਸਾ ਗਿਆ ਲਵਾਇਆ, ਅਖਰੋਟ ਸ਼ੁਹਾਰੇ ਨੇ ਜਲੀਤੀ ਮਿਸ਼ਰੀ ਦੀ ਕਾਨੇਰੀ, ਹਰ ਦੇਸ਼ ਵਿਦੇਸ਼ਾਂ ਦੇ ਪਲਾਂ ਵਿੱਚ ਲੈ ਆਇਆ ਬਿਨ ਦੇਰੀ, ਮਹਾਰਾਜ ਛਕੇ ਸਾਥੀ ਸਿੱਖਾਂ ਤਾਈ ਛਕਾਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਏਸਾ ਗਿਆ ਲਵਾਇਆ, ਮੁਕਤੀ ਦਾਨਵ ਨੂੰ ਦੇ ਮੁਕਤੀ ਦਾਨਵ ਨੂੰ ਚੁੱਪੇ ਪੁੰਨੇ ਛੇੜ ਡਾਰੇ, ਰਸਮਤੀ ਦਾਸ ਲੀਤਾ ਚੂਸੇ ਛਿਲਕੇ ਆਏ ਨਜ਼ਾਰੇ, ਲਈ ਅਜਰ ਵਸਤੂ ਚਰਿਆ ਗਿਆਨਾ ਚੋਰ ਸੁਭਾਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਇਸ ਥਾਂ ਗਿਆ ਲਵਾਇਆ, ਮਹਾਰਾਜ ਦੀ ਹੁਕਮ ਕਰੋ ਬਖਸ਼ੀ ਆਪ ਦੀ ਸ਼ਕਤ ਖਾਵਾਂ, ਲਾ ਤਖਤੋਂ ਜ਼ਾਲਮ ਨੂੰ ਵਕਤਾਂ ਦੇ ਗਾ ਸੰਗ ਪਾਵਾਂ, ਇਸ ਦੀ ਕੁੱਲ ਸਾਰੀ ਦਾ ਇਸੇ ਪਲ ਮੈਂ ਕਰਾਂ ਸਫਾਇਆ, ਸ਼ਕਤੀ ਗੁਰ ਪਰਖਣ ਲਈ ਡੇਰਾ ਇਸ ਥਾਂ ਗਿਆ ਲਵਾਇਆ, ਪੱਖੀ ਇਸ ਜ਼ਾਲਮ ਦੇ ਵਸਦੇ ਹਿੰਦੁਸਤਾਨ ਚ ਜੇਤੇ, ਕਰ ਲੈ ਪਰਿਵਾਰ ਸਣੇ ਨਰਕਾਂ ਵਿੱਚ ਪਹੁੰਚਾਵਾ ਤੇਤੇ, ਭਾਰਤ ਸੁਖ ਸਹਿਜ ਵਸੇ
झंडा धर्म चलाया शक्ति गुर परखण लई डेरा ऐसा गया लवाया तकिया समर्थ गुरु तकिया समर्थ गुरु सिर ते हाथ मेर दा धरिया कर होमे दूर दई पूरा जन शब्द दे करिया जीवन सिंह कवि शानो संतरी आग सुनाया संतरी शानो आग सुनाया शक्ति गुर परखण लई डेरा ऐसा गया लवाया प्रेत अपने टाइम नाल आया पहला ते पै देन लगा दूरों जदों गुरु तेग बहादुर साहब दे नेड़े आया ते प्रेत जून विच एक मुश्किल है भई प्रेत जून दा शरीर सड़दा रहिंदा जिवें जहरी सप्पां दा सड़दा है जदों गुरु तेग बहादुर साहब दे सामने आया इहदे शरीर दी सड़न बुझ गई इहनूं छाती आ गई चरणा ते डिग पिया कहिंदा पातशाह कोई दुनिया की ताकत नहीं तुहानू इत्थे बंद करन वाली तुसी ते मेरा उधार करन आए हो पर मैनू थोड़ी जी सेवा कर लैंदे हो तुसा कविता च सरवण कीता है भई तत छेणी कई प्रकार दे मेवे लैया पौने गन्ने लिया गुरु साहिबां ने छके ते पौने गन्ने चूपे सिखां नूं छकाए ਤੇ ਉਹਨੂੰ ਪੌਨੇ ਗਣੇ ਦਾ ਸ਼ਹੀਦ ਪ੍ਰਸਾਦ ਦਿੱਤਾ ਪ੍ਰੇਤ ਦੀ ਮੁਕਤ ਹੋ ਗਈ ਮਤੀ ਦੇ ਅਰਦਾਸ ਵੇਖਦਾ ਮਨ ਪ੍ਰੇਤ ਸ਼ਹੀਦ ਪ੍ਰਸਾਦ ਲੈ ਕੇ ਮੁਕਤ ਹੋ ਗਿਆ ਤੇ ਅਸੀਂ ਤਾਂ ਰੋਜ਼ ਨਾਲ ਲੈ ਆਈ ਹਾਂ ਅੱਜ ਤੱਕ ਸ਼ਹੀਦ ਪ੍ਰਸਾਦ ਦਾ ਕੇ ਆਨੰਦ ਨਹੀਂ ਲਿਆ ਉਹਨੇ ਗੰਨੇ ਦੀ ਛਿੱਲੜ ਲੈ ਕੇ ਤੁਸੀਂ ਆਪਣੇ ਵਿੱਚ ਇੰਨੀ ਤਾਕਤ ਮਹਿਸੂਸ ਹੋਣ ਲੱਗੀ ਬਈ ਮੈਂ ਔਰੰਗਜ਼ੇਬ ਦੀ ਹੁਕਮਰਾਨੀ ਜਿਹੜੀ ਹੈ ਉਹ ਸ਼ਾਰੇ ਨਾਲ ਹੀ ਖਤਮ ਕਰ ਸਕਦਾ ਕਹਿੰਦਾ ਪਾਤਸ਼ਾਹ ਦੀਆਂ ਸ਼ਕਤੀਆਂ ਦੇ ਮਾਲਕ ਹੁੰਦੇ ਹੋਏ ਤੁਸੀਂ ਜ਼ਾਲਮ ਦੀ ਜੇਲ੍ਹ ਵਿੱਚ ਪਏ ਹੋ ਤੁਸੀਂ ਆਪਣੀ ਤਾਕਤ ਨਾ ਵਰਤੋ ਮੈਂ ਵੀ ਤੁਹਾਡੇ ਘਰ ਦਾ ਹੀ ਸਿਰ ਉੱਤਿਆ ਮੈਨੂੰ ਹੁਕਮ ਕਰੋ ਕਿ ਔਰੰਗਜ਼ੇਬ ਦੀ ਰਾਜਧਾਨੀ ਇਸ਼ਾਰੇ ਨਾਲ ਹੀ ਖਤਮ ਕਰ ਦਿਆ ਗੁਰੂ ਸਾਹਿਬਾਂ ਨੇ ਵੇਖਿਆ ਵੀ ਭਾਂਡਾ ਛੋਟਾ ਹੈ ਤੇ ਵਸਤੂ ਖੋਲੀ ਪੈ ਗਈ ਉਹ ਕਬੀਰ ਛੂਛਾ ਘੱਟ ਬੋਲੇ ਭਰਿਆ ਹੋਇਆ ਸੋ ਕਬ ਹੋਣਾ ਡੋਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਉਹਦੇ ਪਿੱਠ ਤੇ ਪਿਆਰ ਭਰਿਆ ਹੱਥ ਧਰਿਆ ਉਹਨੂੰ ਜਨਮ ਸ਼ਕਤੀ ਦਿੱਤੀ ਤੇ ਮਨ ਤੇ ਕਾਬੂ ਪਾ ਲਿਆ ਮਤੀ ਦਾ ਸੰਤਰੀ ਇਹ ਸਾਰਾ ਕੁਝ ਸੁਣਿਆ ਸੀ ਉਹਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਸਵੇਰੇ ਜਾ ਦੱਸਿਆ ਸਭ ਕੁਝ ਔਰੰਗਜ਼ੇਬ ਤਿਆਰੀ ਕਰਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਰਬਾਰ ਚ ਸੱਦਣ ਦੇ ਕਾਜ਼ੀਆਂ ਵਜ਼ੀਰਾਂ ਨਾਲ ਸਲਾਹ ਕੀਤੀ ਕਿ ਔਰੰਗਜ਼ੇਬ ਨੇ ਆਪਣੇ 9 ਕਰੋੜੀ ਤਖਤੇ ਤਾਊ ਸੁੱਤੇ ਉਸ ਸਮੇਂ ਉਹ ਤਖਤ 9 ਕਰੋੜ ਦਾ ਸੀ ਜਿਹਦੇ ਤੇ ਔਰੰਗਜ਼ੇਬ ਬੈਠਾ ਸੀ ਲੇਕਿਨ ਉਸ ਤਖਤ ਤੇ ਇਹਨੇ ਚੰਦਨ ਦੀ ਚੌਕੀ ਜਵਾਈ ਜ਼ਿੰਦਗੀ ਕਿਹਨੂੰ ਪਹਿਲਾ ਦੇਣਾ ਹੈ ਕਿ ਆਪਣੇ ਨਾਲ ਉੱਚੇ ਥਾਂ ਕਿਸੇ ਨੂੰ ਬਿਠਾਉਣ ਵਾਸਤੇ ਇਹਨੇ ਖਾ ਬਣਾਇਆ ਉਹਦੇ ਉੱਤੇ ਕੀਮਤੀ ਛਾਲ ਵਿਛਾਈ ਇਹਨੇ ਆਪਣੇ ਦਰਬਾਰੀ ਭੇਜ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸੱਦਿਆ ਤੇ ਆਪਣੇ ਰਾਜ ਤਖ਼ਤ ਤੋਂ ਉੱਠ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਪਰ ਸ਼ਰਧਾ ਪ੍ਰੇਮ ਨਾਲ ਨਹੀਂ ਕੀਤੀ ਇਸ ਢੰਗ ਨਾਲ ਕੀਤੀ ਹੈ ਜਿਹੜੀ ਆਸਾ ਦੀ ਵਾਰ ਚ ਆਪਾਂ ਰੋਜ਼ ਪੜ੍ਹਦੇ ਹਾਂ ਅਪਰਾਧੀ ਡੂੰਗਾ ਨਿਵੇਂ ਜਿਉਂ ਹੰਤਾ ਮਿਰਗਾ ਹੈ ਤੁਸੀਂ ਰਮਾਇਣ ਵੇਖੀ ਟੈਲੀਵਿਜ਼ਨ ਵਿੱਚ ਰਾਵਣ ਨੇ ਜਾ ਕੇ ਮਰੀਚ ਨੂੰ ਨਮਸਕਾਰ ਕੀਤੀ ਮੱਥਾ ਟੇਕਿਆ ਮਰੀਚ ਰਾਵਣ ਦਾ ਉਸਤਾਦ ਸੀ ਜਦੋਂ ਕੋਈ ਬਿਪਤਾ ਬਣਦੀ ਸੀ ਮਰੀਚ ਕੋਲ ਜਾਂਦਾ ਸੀ ਰਾਵਣ ਨੇ ਨਮਸਕਾਰ ਕੀਤੀ ਹੈ ਤੇ ਮਰੀਚ ਕੰਬਿਆ ਉਹ ਸਾਈਂ ਤੁਲਸੀਦਾਸ ਜੀ ਕਹਿੰਦੇ ਨੇ ਉਹ ਨਮਸਕਾਰ ਕਰਦਾ ਹੈ ਤੇ ਮਰੀਚ ਕੰਬਦਾ ਕਿਉਂ ਹੈ ਉਹ ਇੱਥੇ ਲਿਖਦੇ ਨੇ ਨਿਵਣ ਨੀਚ ਕੀ ਅੱਤ ਦੁਖਦਾਈ ਨੀਚ ਦੀ ਨਿਉਣੀ ਜਿਹੜੀ ਹੈ ਉਹ ਬੜੀ ਦੁਖਦਾਈ ਹੁੰਦੀ ਹੈ ਬੜੀ ਭੈਦਾਇਕ ਹੁੰਦੀ ਹੈ ਜਿਉਂ ਅੰਕ ਸਥਾਨ ਪੁਰਗ ਬਿਲਾਈ ਚਾਰ ਪ੍ਰਮਾਣ ਨੇ ਅੰਕ ਸਾਥੀ ਦੇ ਸਿਰ ਜਿਹੜਾ ਕੁੰਡਾ ਵੱਜਦਾ ਧਨ ਸ਼ਬਾਨ ਤੀਰ ਚਲਾਉਣ ਵਾਲਾ ਜਿੰਨਾ ਕਮਾਨ ਨੂੰ ਬਹੁਤਾ ਲਫਾਦਾ ਹੈ ਓਨਾ ਹੀ ਤੀਰ ਬਹੁਤੀ ਮਾਰ ਕਰੇਗਾ ਬਿੱਲੀ ਤੇ ਸੱਪ ਜਿੰਨੀ ਸ਼ੈ ਮਾਰਦੇ ਓਨਾ ਹੀ ਖਤਰਨਾਕ ਇਹਨਾਂ ਵਾਂਗ ਨੀਚ ਦੀ ਨਿਉਣੀ ਹੁੰਦੀ ਹੈ ਇਹਨੇ ਬੇਨਤੀ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਚੰਦਨ ਦੀ ਚੌਕੀ ਤੇ ਬਿਠਾਇਆ
आप राज तक ते बैठा गल शुरू करता है कहिंदा पातशाह तुहाडे बजुर्ग साडिया बजुर्गां दी मदद करदे आए तुहाडे बजुर्ग श्री गुरु नानक देव ने साडे बजुर्ग मीर बाबर नूं इमनाबाद आशीर्वाद दित्ती उन्हां आ के बड़ा इमलोदी कोलों दिल्ली दा राज तक लिया मीर बाबर दे पुत्र हमायूं नूं बिपता पई शेर शाह सूरी ने दिल्ली दा राज तक खो लिया उहदे कोल भटकदा फिरिया अमदाद लभदा फिरिया कितों ना मिली वो आके खडूर साहब गुरु अंगद साहब की चरनी लगा इथों आशीर्वाद लई कि शेर शाह सूरी के पोतरे को 14 साल उन्हें जाके राज तक लिया हमायूं के पुत्र अकबर नूं एक वक्त बिपता पै गई औकड़ आ गई चित्तौड़गढ़ का किला ना फतेह होवे उन्हें गोइंदवाल साहब आके गुरु अमरदास पातशाह दे चरण परते आशीर्वाद लई किला फतेह किया पर मेरा इड्डा वड्डा काम कोई नहीं मैं किला नहीं फतेह कराउणा तुहाडा धार्मिक कर्मकांड हिंदुआं नाल नहीं मिलदा वो पत्थर पुजारी ने तुसीं परमेश्वर पुजारी ते बदलना ते भेस ही है ना कपड़े ही बदलते हैं तुसी इस्लाम धर्म के कपड़े पहन लो सारा हिंदुस्तान इस्लाम के झंडे थले आ जाएगा दीन मजहब का झगड़ा मुक जाएगा साहब गुरु तेग बहादुर साहब कहते हैं औरंगजेब इंसान की कीती ना पिछे हुई है ना अगे होनी है ना हुण हो सकती है होएगा वो जेड़ा जो मेरा परमेश्वर करेगा तू दो तो एक करनी चाहना है मेरा परमेश्वर दो तो तीन करूगा गुरु तेग बहादुर साहब ने खालसा पंथ की नींह धर दी गल करके आप उग्र तख्ती पढ़ते हैं दोहों पंथ में कट विद्या चलानी बोर तीसरा पंथ तीजे प्रधानी जो उपजे मरे ताहे सिमरना कीजे अटल पुरख अकाल का नाम तीनों जाने औरंगजेब तेथों नहीं रुकने आते साधा संत वाले टपले न कोई ठोस विचार आलमगीर का दरबार उस समय ने तोल दिया चार मन मिर्चा मंगवाइया कालिया गुरु तेग बहादुर साहब ते तोल जेड़ा है ये अंग्रेजा के आने तो पहला कच्चे तोल सन साडे देश विच कच्चे पक्के अंग्रेजा शुरू किए इदू पहला पक्के तोल साडे देश विच है नहीं सन उस समय ने तोल दिया चार मन मिर्चा मंगवाइया वो मिर्चा साड़िया साड़ के मसलियां मसल के जदों छाणिया ते उन्हां चो तीन मिर्चा साफ ते निकलियां औरंगजेब मेरे परमेश्वर की मर्जी है थोड़ा जिहा सिर नीवां कीता काजी कहिंदा औरंगजेब सिर नीवां कर लिया जी आंदा इहना जी भी तमाशा विखाता सिर नीवां ना करा ते हो चुका है आंदा ते जादूगरी लैवे जादूगर सदके हो जाए कई तमाशे तैनूं विखा देने औरंगजेब का मन कायम होया फिर औरंगजेब की कहिंदा है गुरु तेग बहादुर साहब की जवाब देंदे ने सुन वैसे ਕਹਿੰਦਾ ਔਰੰਗਜ਼ੇਬ ਦੇ ਆਦਰ ਸਨਮਾਨ ਹਾਂ ਸਾਡੇ ਤੇ ਹੋਏ ਤੁਸਾਂ ਦੇ ਵੱਡੇ ਮਿਹਰਬਾਨ ਹਾਂ ਬਖਸ਼ੀ ਹਕੂਮਤ ਸਾਰਾ ਹਿੰਦੁਸਤਾਨ ਹਾਂ ਸਾਡੀ ਅਰਜੋਈ ਕਦੇ ਨਾ ਕੀਤੀ ਅਦੂਲ ਜੀ ਮੋਮਨ ਹੋ ਜਾਓ ਮਨੋ ਦੀਨ ਰਸੂਲ ਜੀ ਮੋਮਨ ਹੋ ਜਾਓ ਮਨੋ ਆਪੀ ਮਨ ਕੁਟਲ ਦੀ ਮਿੱਠੀ ਬੋਲੀ ਵੀ ਛੁਰੀਆਂ ਨੇ ਨੀਚ ਦੀ ਨਿਉਣੀ ਚੋਣੀ ਜ਼ਹਿਰ ਦੀਆਂ ਤੁਰੀਆਂ ਨੇ ਬੁਰਿਆਂ ਦੇ ਬੋਲਦੀਆਂ ਦੋ ਗੱਲਾਂ ਵੀ ਬੁਰੀਆਂ ਨੇ ਬੋਲਿਆ ਗੁਰੂ ਤੇਗ ਬਹਾਦਰ ਸਮਾਂ ਵਿਚਾਰ ਦਾ ਹੋਵੇਗਾ ਉਵੇਂ ਜਿਸ ਤਰ੍ਹਾਂ ਪਾਣਾ ਕਰਤਾਰ ਦਾ ਹੋਵੇਗਾ ਉਵੇਂ ਜਿਸ ਤਰ੍ਹਾਂ ਮੈਂ ਕੇ ਕਸ਼ਮੀਰੀ ਪੰਡਤਾਂ ਦਿੱਤਾ ਬਿਆਨ ਤੇਗ ਬਹਾਦਰ ਸਾਡਾ ਆਗੂ ਮਹਾਨ ਉਸ ਦੀ ਕੀਤੀ ਸਾਰੀ ਸਾਨੂੰ ਪਰਵਾਨ ਮਨ
मन लांगे असीं वी जिओ कर लै कबूल जी मोमन हो जावो मनो दीन रसूल जी मोमन हो जावो मनो आजिए कठिन बादशाह होका सब छोरिया तेरी कुछ होर है मर्जी ईश्वर दी गोरिया ईश्वर दी मर्जी अगे तेरी कमजोरिया करने उस दीन मेरा अनुभव पुकार होवेगा उवे जिस तरह पाना करतार होवेगा उवे जिस तरह दिल्ली दा आलमगिरी वड्डा दरबार आ वरतो ना साडा संत वाले हथियार आ देव कोई ठोस फैसला करके विचार आ बंदा जो वक्त विचारे सुखां दा मूल जी मोमन हो जावो मनो दीन रसूल जी मोमन हो जावो मनो आलियां मिर्चां दा एक ढेर लवाए के साड़ के लाख मसल के शारी सनाए के रइयां तिन साबत दसिया कौतक वखाए के लालायण दा जा शाहा रबी इसकार दा होवेगा उवें जिस तरह पाणा करतार दा होवेगा उवें जिस तरह ओ मैं ये मन दा झूठा खेल मदारी दा हक महा छत्रपति हां तुर्की हिंद सारी दा मेरे नाल वर्षण करना सौदा खुआरी दा मेरा संभालो समझो करो ना भूल जी मोमन हो जावो मनो दीन रसूल जी मोमन हो जावो मनो दरियावां से दोस्ती मन मुख सच्चा नाओ
ਉੱਥੇ ਅੰਮ੍ਰਿਤ ਵੰਡੀਏ ਕਰਮੀ ਹੋਏ ਪਸਾਓ ਕੰਚਨ ਕਾਇਆ ਕਸੀਏ ਬੰਨੀ ਚੜੇ ਚੜਾਓ ਉੱਥੇ ਅੰਮ੍ਰਿਤ ਜਿਹੜਾ ਹੈ ਉਹ ਖੂਨ ਅੰਮ੍ਰਿਤਮਈ ਹੋ ਜਾਂਦਾ ਹੈ ਜਦੋਂ ਜਗਿਆਸੂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਤੇ ਸੁਰਤੀ ਜੋੜਦਾ ਗੁਰਚਰਨਾਂ ਨਾਲ ਤੇ ਰਸਨਾਂ ਨਾਲ ਚਮਕ ਜਾਂਦਾ ਖੂਨ ਅੰਮ੍ਰਿਤਮਈ ਹੋ ਜਾਂਦਾ ਕਰਦਿਆਂ ਕਰਦਿਆਂ ਸ਼ੁੱਧ ਸੋਨੇ ਵਰਗਾ ਸਰੀਰ ਹੋ ਜਾਂਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਨੇ ਜਪਜੀ ਸਾਹਿਬ ਵਿੱਚ ਧਰਮ ਖੰਡ ਗਿਆਨ ਖੰਡ ਸਰਮ ਖੰਡ ਕਰਮ ਖੰਡ ਤੇ ਅੱਗੇ ਸਵਰਨ ਖੰਡ ਆਉਂਦਾ ਜਿੱਥੇ ਜਪ ਪਹਾਰਾ ਧੀਏ ਜਿਸ ਰਿਹਾ ਚਾਰ ਹਿੱਸੇ ਪੰਜ ਹਿੱਸੇ ਜੁਗਿਆ ਸੀ ਦੇਖੀਏ ਇੱਥੇ ਜਾ ਕੇ ਸ਼ੁੱਧ ਸੋਨੇ ਵਰਗਾ ਹੋ ਜਾਂਦਾ ਤੇ ਸਾਹਿਬ ਕਹਿੰਦੇ ਨੇ ਕੰਚਨ ਕਾਇਆ ਕਸੀਏ ਸਰੀਰ ਕੰਚਨ ਵਰਗਾ ਹੋ ਜਾਂਦਾ ਤੇ ਹੋਰ ਰੰਗ ਚੜਦਾ ਹੈ ਜਿਉਂ ਜਿਉਂ ਸਿਮਰਨ ਕਰਦਾ ਹੋਰ ਰੰਗ ਚੜੀ ਜਾਂਦਾ ਸੋ ਬੇਨਤੀ ਕਰ ਰਿਹਾ ਸਾ ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਜਮਨਾ ਵਿੱਚੋਂ ਜਾ ਕੇ ਸੰਤਰੀਆਂ ਨੂੰ ਨਹੀਂ ਪਤਾ ਜਦੋਂ ਇਸ਼ਨਾਨ ਕਰਕੇ ਵਾਪਸ ਆਉਂਦੇ ਆ ਸੰਤਰੀ ਕੋਲੋਂ ਦਰਵਾਜ਼ਾ ਖੁਲਾ ਕੇ ਅੰਦਰ ਜਿਹੜੇ ਸਿੱਖ ਦੀ ਸ਼ਰਧਾ ਹੁੰਦੀ ਹੈ ਮੇਰੇ ਘਰੋਂ ਪ੍ਰਸ਼ਾਦਾ ਛਕਣ ਉਹਦੇ ਘਰੋਂ ਪ੍ਰਸ਼ਾਦਾ ਛਕਦੇ ਆ ਰੋਜ਼ ਕਾਜ਼ੀ ਆ ਕੇ ਚਰਚਾ ਕਰਦੇ ਆ ਜਦੋਂ ਕਾਜ਼ੀਆਂ ਨੂੰ ਪਤਾ ਲੱਗਾ ਕਿ ਸਾਡੀ ਚਰਚਾ ਜਿਹੜੀ ਹੈ ਇਹ ਕਿਸੇ ਲੇਖੇ ਨਹੀਂ ਲੱਗਦੀ ਇਹਨਾਂ ਇੱਕ ਢੰਗ ਵਰਤਿਆ ਇੱਕ ਦਿਨ ਇੱਕ ਕਾਜ਼ੀ ਨੇ ਚੌਲ ਬਣਾਏ ਤੇ ਚੌਲ ਬਣਾਏ ਗਊ ਦਾ ਮਾਸ ਪਾ ਕੇ ਇੱਕ ਹਿੰਦੂ ਦੇ ਸਿਰ ਤੇ ਚੁਕਾਏ ਲੈ ਗਿਆ ਗੁਰੂ ਸਾਹਿਬਾਂ ਕੋਲ ਪਾਤਸ਼ਾਹ ਤੁਹਾਡੇ ਵਾਸਤੇ ਖਾਣਾ ਤਿਆਰ ਕਰਾ ਕੇ ਲਿਆਂਦਾ ਪਰ ਇਹਨੂੰ ਇਹ ਨਹੀਂ ਪਤਾ ਭਾਈ ਜਿਹਦੇ ਕੋਲ ਮੈਂ ਆਇਆ ਸਧਾਰਨ ਬੰਦਾ ਨਹੀਂ ਰਹਿ ਰਾਤ ਦੀ ਚੌਵੀ ਵਿੱਚ ਆਪਾਂ ਪੜ੍ਹਦੇ ਹਾਂ ਘੱਟ ਘੱਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ ਕਹਿੰਦੇ ਨੇ ਢੱਕਣ ਲਾ ਉੱਤੋਂ ਵੇਖੀਏ ਕੀ ਹੈ ਵਿੱਚ ਢੱਕਣ ਲਾਇਆ ਉਹਦੇ ਵਿੱਚ ਉਹ ਸੂਰ ਨਿਕਲਣੇ ਸ਼ੁਰੂ ਹੋਏ ਏਡੇ ਏਡੇ ਸੂਰ ਹੈ ਜਿੱਦਾਂ ਜਿੱਦਾਂ ਜਨਮ ਸਮੇਂ ਸੂਰ ਦਾ ਬੱਚਾ ਹੁੰਦਾ ਉਹਦੇ ਚੋਂ ਨਿਕਲਦੇ ਕੱਦ ਕਰਦੇ ਜਾਂਦੇ ਨੇ ਜੇਲ੍ਹ ਦੀ ਚਾਰ ਦੀਵਾਰੀ ਚ ਜੇਲੋਂ ਬਾਹਰ ਬਾਜ਼ਾਰਾਂ ਚ ਔਰੰਗਜ਼ੇਬ ਦੇ ਦਰਬਾਰ ਚ ਮਸੀਤਾਂ ਮੰਦਰਾਂ ਵਿੱਚ ਤੇ ਬਾਹਰ ਖੇਤਾਂ ਵਿੱਚ ਕੋਈ ਅੰਤ ਸ਼ੁਮਾਰ ਨਾ ਰਿਹਾ ਇੰਨੇ ਸੂਰ ਨਿਕਲੇ ਇਹ ਦਿਨ ਤੋਂ ਬਾਅਦ ਕਾਜ਼ੀਆਂ ਨੇ ਕਦੇ ਕੋਈ ਸਵਾਲ ਨਹੀਂ ਕੀਤਾ ਵੀਹ ਦਿਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਬਤੀਤ ਕੀਤੇ ਇੱਕੀਏ ਦਿਨ ਕਿਉਂ ਸਿੱਖਾਂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਔਰੰਗਜ਼ੇਬ ਦੇ ਦਰਬਾਰ ਵਿੱਚ ਫੇਰ ਪੇਸ਼ ਹੋਏ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਔਰੰਗਜ਼ੇਬ ਦੇ ਦੂਸਰੀ ਵਾਰ ਜਵਾਬ ਸਵਾਲ ਹੁੰਦੇ ਨੇ ਸੁਣੋ ਇੱਥੇ ਪੇਸ਼ ਦੂਸਰੀ ਦਾ ਕਰਾਏ ਜਹਾਰਿਆ ਲਾਇਆ ਬਾਦਸ਼ਾਹ ਨੇ ਫੇਰ ਬੈਰ ਵਾਰਿਆ ਸਿੱਖਾਂ ਸਾਹਿਬ ਮਹਾਰਾਜ ਨੂੰ ਹਤਾਰਿਆ ਕਹਿੰਦਾ ਮੰਨ ਲਓ ਸਵਾਲ ਸਦਾ ਸੁਖ ਪਾਓਗੇ ਹੱਥੋਂ ਵੇਲਾ ਨਾ ਗਵਾਓ ਫੇਰ ਪਛੋਤਾਓਗੇ ਬਾਦਸ਼ਾਹ ਮੰਮੇ ਨਾਲ ਕਹਿੰਦੇ ਆ ਡਰ ਦੇਣ ਨਾ ਕਿਸੇ ਦਾ ਡਰ ਸਹਿੰਦੇ ਆ ਦੁੱਖ ਸੁੱਖ ਮੈਂ ਸਮਾਨ ਚੇਤ ਰਹਿੰਦੀ ਆ ਕੰਮ ਮਾਰਦਾ ਬੋਲ ਬੋਲਿਆ ਸੁਮਾਈਏ ਧਾਰ ਪਈਏ ਤੇ ਨਾ ਆਪਣਾ ਧਰਮ ਹਾਰੀਏ ਮੈਨੂੰ ਮੇਰੀ ਮੈਂ ਵੀ ਮੰਨ ਲਾਂਗਾ ਪੀਰ ਜੀ ਮੈਨੂੰ ਮੇਰੀ ਮੈਂ ਵੀ ਮੰਨ ਲਾਂਗਾ ਪੀਰ ਜੀ ਹੋਜ ਦੁਨੀਆਂ ਤੋਂ ਉੱਚੀ ਤਕਦੀਰ ਜੀ ਚੁਕੇ ਕਾਬਲੀ ਰਾਨ ਮੱਤੇ ਮੀਰ ਜੀ ਵੱਡੇ ਪੀਰਾਂ ਦੇ ਪਿਰਾਨ ਪੀਰ ਮੰਨੇ ਜਾਓਗੇ ਹੱਥੋਂ ਵੇਲਾ ਨਾ ਦਵਾਓ ਫੇਰ ਪਛੋਤਾਓਗੇ ਆਪਣੀ ਜਮੀਰ ਕੈਮ ਵਲੀ ਹੋ ਰੱਖੇ ਆਪਣੀ ਜਮੀਰ ਕੈਮ ਬਲੀ ਹੋ ਸੋਭਾ ਭਲੀਆਂ ਚੋਂ ਖੱਟ ਲਾਏ ਭਲੀ ਹੋ ਮੂੰਹ ਕੱਢੇ ਨਾ ਜ਼ੁਬਾਨ ਦੇ ਸੁਖਾਂ ਟਾਰੀਏ ਧਾਰ ਪਈਏ ਤੇ ਨਾ ਆਪਣਾ ਧਰਮ ਹਾਰੀਏ ਕੰਨਿਆ ਬਣਾ ਲਵਾਂ ਮੈਂ ਮਾਨਿਆ ਤੇ ਪੰਜਾਬ ਦਾ ਕਰਾਂਗਾ ਸੁਲਤਾਨ ਤਨ ਦੌਲਤ ਹੋ ਜੋ ਧਨਵਾਨ ਬੈਠੇ ਹਾਕਮਾਂ ਦੇ ਵਾਂਗ ਹੁਕਮ ਚਲਾਓਗੇ ਹੱਥੋਂ ਵੇੜਾ ਨਾ ਗਵਾਓ ਫੇਰ ਪਛੋਤਾਓਗੇ ਗੱਲਾਂ ਤੇਰੀਆਂ ਕਮੀਨੀਆਂ ਨੇ ਸਾਰੀਆਂ ਓਏ ਗੱਲਾਂ ਤੇਰੀਆਂ ਕਮੀਨੀਆਂ ਨੇ ਸਾਰੀਆਂ ਨੀਲੇ ਇੰਦਰਾ ਪੁਰੀ ਜਸੈਤ ਨਾਰੀਆਂ ਪਾ ਕੇ ਦੌਲਤਾਂ ਕੁਬੇਰ ਦੀਆਂ ਕਾਰੀਆਂ ਤਾਂ ਡੋਲਦਾ ਨਾਨਕ ਦਾ ਨਾਮ ਧਾਰੀਏ ਧਰ ਪਈਏ ਤੇ ਨਾ ਆਪਣਾ ਧਰਮ ਹਾਰੀਏ ਕਿਸੇ ਦਾ ਸਚਾਈ ਦਾ ਬੁਲੰਦ ਆ ਹਿੰਦੂ ਪੱਥਰ ਪੁਜਾਰੀ ਮਤ ਮੰਨਦੇ ਆ ਅੰਧ ਵਿਸ਼ਵਾਸੀ ਜਾਂਦੇ ਪੁੱਠੇ ਪਾਉਂਦੇ ਆ ਦੱਸੋ ਇਹਨਾਂ ਨੂੰ ਬਚਾ ਕੇ ਕੀ ਸਵਾਬ ਪਾਓਗੇ ਹੱਥੋਂ ਵੇਲਾ ਨਾ ਗਵਾਓ ਫੇਰ ਪਛੋਤਾਓਗੇ ਵਾਲਿਆਂ ਦਾ ਮਾਣ ਗੁਰੂ
ਉਤਾਰਿਆ ਦੁਖੀਆ ਸਰਾ ਤਕਾ ਕੇ ਬੜੇ ਤਾਰਿਆ ਹੁੰਦੀ ਉਸ ਦੀ ਸਹਿਤ ਤੱਤ ਪਾਰਿਆ ਹੁੰਦੀ ਉਸ ਦੀ ਸਹਿਤ ਤੱਤ ਪਾਰਿਆ ਚੱਲੀ ਆਉਂਦੀ ਆਦ ਤੋਂ ਇਹ ਰਸਮਾਂ ਨੂੰ ਮਾਰੀਏ ਧਰ ਪਈਏ ਤੇ ਨਾ ਆਪਣਾ ਧਰਮ ਹਾਰੀਏ ਇੱਕੇ ਗੱਲ ਨਾਲ ਲਾਭ ਸਾਰੇ ਪਾਲਵੋ ਇੱਕੇ ਗੱਲ ਨਾਲ ਲਾਭ ਸਾਰੇ ਪਾਲਵੋ ਬਚੋ ਆਪ ਤੇ ਹੋਰਾਂ ਨੂੰ ਬਚਾ ਲਵੋ ਅੱਲਾ ਪਾਕ ਤੇ ਰਸੂਲ ਨੂੰ ਰਿਝਾ ਲਵੋ ਲੋਕ ਸੁਖੀ ਪ੍ਰਲੋਕ ਕੇ ਆਦਰ ਕਰਾਓਗੇ ਹੱਥੋਂ ਇਹਦਾ ਨਾ ਗਵਾਓ ਫੇਰ ਪਛੋਤਾਓਗੇ ਬਾਦਸ਼ਾਹ ਮੇਰੇ ਸ਼ਿਸ਼ਾਇਆ ਤਾਰਿਆ ਮੁੱਢ ਮੂਲ ਪੱਤਾ ਪਰਜਾ ਦਾ ਪਿਆਰਿਆ ਰਾਜਾ ਕਰਦਾ ਵੇ ਪਰਜਾ ਤੇ ਵਾਰਿਆ ਆਪ ਆਪਣੀ ਜੜਾਂ ਤੇ ਮਾਰਦਾ ਪਠਾਰੀਏ ਧਰ ਪਈਏ ਤੇ ਮੈਂ ਆਪਣਾ ਧਰਮ ਹਾਰੀਏ ਸਾਡੇ ਨਬੀ ਨੂੰ ਜੋ ਉਤਰੀ ਕਿਤਾਬ ਆ ਐ ਤੇ ਉਸ ਦੀ ਇਹ ਦੱਸਦੀ ਸਵਾਬ ਆ ਮਾਰੋ ਕਾਫਰਾਂ ਨੂੰ ਮਿਟਦੇ ਅਜਾਬ ਆ ਅੱਲਾ ਕਰੇ ਇਹਦਾ ਕਬੂਲ ਦੀਨ ਚ ਲਿਆਓਗੇ ਹੱਥੋਂ ਇਹਦਾ ਨਾ ਗਵਾਓ ਫੇਰ ਪਛੋਤਾਓਗੇ ਔਲੀਆ ਪਗੰਬਰ ਤੁਮਾਮਿਆ ਪਈ ਵਰੀ ਔਲੀਆ ਪਗੰਬਰ ਤੁਮਾਮਿਆ ਸਾਰੇ ਕਹਿੰਦੇ ਜੋਰ ਜ਼ੁਲਮਾਂ ਰਾਮਿਆ ਕਰੇ ਖਲਕ ਖਲਕ ਮੇ ਆਰਾਮਿਆ ਰੱਬ ਰੀਜਦਾਰ ਰੱਖੀ ਜੰਗ ਦਾ ਸਵਾਰੀਏ ਧਰ ਪਈਏ ਤੇ ਨਾ ਆਪਣਾ ਧਰਮ ਹਾਰੀਏ ਗੱਲਾਂ ਨਾਲ ਕਰੋ ਗੱਲ ਦੀ ਨਾ ਤਾਰਿਆ ਗੱਲਾਂ ਨਾਲ ਕਰੋ ਗੱਲ ਦੀ ਨਾ ਤਾਰਿਆ ਇੱਕੇ ਗੱਲ ਨਾਲ ਗੱਲ ਲੋ ਸਵਾਰਿਆ ਹੋਰ ਸੋਚ ਲਵੋ ਗੱਲ ਸੱਤ ਵਾਰਿਆ ਮੰਨੀ ਗੱਲ ਨਾ ਤਾਂ ਗਲਾ ਆਪਣਾ ਕਟਾਓਗੇ ਹੱਥੋਂ ਵੇਲਾ ਨਾ ਗਵਾਓ ਫੇਰ ਪਛੋਤਾਓਗੇ ਬੋਲਿਆ ਬਿਆਲਾ ਪੁਬਕਾਰਿਆ ਬੋਲ ਹੋਸ਼ ਨਾਲ ਬੋਲ ਹਥਿਆਰਿਆ ਮੇਰਾ ਡੋਬਦਾ ਇਸਰਾ ਹੰਕਾਰਿਆ ਮੇਰਾ ਡੋਬਦਾ ਇਸਰਾ ਹੰਕਾਰਿਆ ਮਿਲੇ ਮਾਨਸ ਜਨਮ ਜੀਵਨ ਸੁਧਾਰੀਏ ਧਰ ਪਈਏ ਤੇਰਾ ਆਪਣਾ ਧਰਮ ਹਾਰੀਏ ਔਰੰਗਜ਼ੇਬ ਦੇ ਤੇ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਤੇਜ ਜਵਾਬ ਸਵਾਲ ਹੋਏ ਔਰੰਗਜ਼ੇਬ ਕਹਿੰਦਾ ਪਾਤਸ਼ਾਹ ਤੁਸੀਂ ਉਹਨਾਂ ਹਿੰਦੂਆਂ ਦਾ ਜੰਨੂ ਤਿਲਕ ਬਚਾਉਣ ਆਏ ਹੋ ਉਹ ਜੰਨੂ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਨੇ ਪਾਉਣ ਤੋਂ ਨਾ ਕਰ ਦਿੱਤੀ ਇਹ ਪੱਥਰ ਪੁਜਾਰੀ ਨੇ ਇਹਨਾਂ ਦੀ ਕਿਉਂ ਮਦਦ ਕਰਦੇ ਹੋ ਸਾਹਿਬ ਕਹਿੰਦੇ ਨੇ ਸ੍ਰੀ ਗੁਰੂ ਨਾਨਕ ਦੇਵ ਨੂੰ ਜ਼ਬਰਦਸਤੀ ਪਵਾਇਆ ਜਾਂਦਾ ਸੀ ਉਹ ਨਹੀਂ ਸੀ ਪਾਉਂਦੇ ਤੂੰ ਜ਼ਬਰਦਸਤੀ ਲਾਉਣਾ ਹੈ ਕਬੀਰ ਜੋਰੀ ਕੀਆ ਜ਼ੁਲਮ ਹੈ ਲੈ ਜਵਾਬ ਖੁਦ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਘਰ ਦਾ ਅਸੂਲ ਹੈ ਵੀ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ ਜ਼ਬਰਦਸਤੀ ਨਹੀਂ ਹੋਣ ਦੇਣੀ ਇਹਨਾਂ ਆਪਣੇ ਇੰਨੇ ਢੰਗ ਵਰਤੇ ਸਿਆਸੀ ਬੰਦਿਆਂ ਵਾਲੇ ਪਿਆਰ ਕੀਤਾ ਵੀ ਸਾਡੇ ਬਜ਼ੁਰਗਾਂ ਦੀ ਤੁਹਾਡੇ ਬਜ਼ੁਰਗਾਂ ਨਾਲ ਬਣੀ ਆਈ ਹੈ ਇਹਨੇ ਲਾਲਚ ਦਿੱਤਾ ਜਿੰਨਾ ਵੱਧ ਤੋਂ ਵੱਧ ਦੇ ਸਕਦਾ ਸੀ ਤੁਹਾਨੂੰ ਮੱਕੇ ਦਾ ਸਭ ਤੋਂ ਵੱਡਾ ਇਮਾਮ ਬਣਾ ਦਿਆਂ ਨੇ ਤੁਹਾਨੂੰ ਮੈਂ ਲੜਕੀ ਦਾ ਰਿਸ਼ਤਾ ਦਿਆਂਗਾ ਤੇ ਆਪਣਾ ਜਵਾਈ ਬਣਾ ਲਾਂਗਾ ਪੰਜਾਬ ਦੀ ਸੂਬੇਦਾਰੀ ਦੇ ਦਿਆਂਗਾ ਇਹਦੂ ਵੱਧ ਹੋਰ ਕੀ ਦੇ ਸਕਦਾ ਸੀ ਲੇਕਿਨ ਇਹਨੂੰ ਨਹੀਂ ਪਤਾ ਵੀ ਇਹ ਸਧਾਰਨ ਬੰਦਾ ਨਹੀਂ ਉਹ ਮਾਇਆ ਜਿਹਦਾ ਮੈਂ ਲਾਲਚ ਦੇਣਾ ਹੈ ਉਹ ਤੇ ਇਹਨਾਂ ਦੇ ਇਸ਼ਾਰੇ ਨਾਲ ਹੀ ਆ ਜਾਂਦੀ ਹੈ ਤੇ ਇਸ਼ਾਰੇ ਨਾਲ ਖਤਮ ਹੋ ਜਾਂਦੀ ਇਹਨਾਂ ਦੀ ਆਤਮਕ ਅਵਸਥਾ ਜਿਹੜੀ ਹੈ ਉਹ ਮਾਇਕ ਲੋਭ ਲਾਲਚਾਂ ਤੋਂ ਉੱਚੀ ਹੈ ਜਦੋਂ ਮਾਇਕ ਲੋਭ ਲਾਲਚਾਂ ਤੋਂ ਆਤਮਕ ਅਵਸਥਾ ਉੱਚੀ ਹੋ ਜਾਂਦੀ ਹੈ ਜੁਗਿਆਸੂ ਦੀ ਤੇ ਉਹ ਫਿਰ ਪਰਮੇਸ਼ਰ ਪੁਜਾਰੀ ਹੋ ਜਾਂਦਾ ਹੈ ਉਹ ਮਾਇਕ ਲੋਭ ਲਾਲਚਾਂ ਤੇ ਰੀਝਦਾ ਨਹੀਂ ਗੁਰਸਿੱਖਾਂ ਦਾ ਜੀਵਨ ਪੜੋ ਮਾਂ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਈ ਲਾਲਚ ਦਿੱਤੇ ਭਾਈ ਮਾਂ ਸਿੰਘਾ ਤੈਨੂੰ ਇੰਦਰ ਦੀ ਪਦਵੀ ਦੇ ਦੇ ਸਾਰੀ ਅਰਿੰਦੀ ਦੁਨੀਆਂ ਤੱਕ ਜ਼ਿੰਦਗੀ ਦੇ ਦੇ ਦੁਨੀਆਂ ਦਾ ਰਾਜ ਤੱਕ ਦੇ ਦੇ ਇਹ ਕਹਿੰਦਾ ਪਾਤਸ਼ਾਹ ਕਿਉਂ ਭੁਲੇਖੇ ਬੋਲਦੇ ਹੋ ਆਪ ਹੀ ਤੇ ਤੁਸੀਂ ਗੁਰਬਾਣੀ ਵਿੱਚ ਲਿਖਿਆ ਇੰਦਰਪੁਰੀ ਮੈਂ ਸਰ ਪਰ ਮਰਨਾ ਬ੍ਰਹਮਪੁਰੀ ਨੇਚਲ ਨਹੀਂ ਰਹਿਣਾ ਸ਼ਿਵਪੁਰੀ ਕਾ ਹੋਏਗਾ ਕਾਲਾ ਤ੍ਰੈਗੁਣ ਮਾਇਆ ਦੇਹ ਦੇ ਗੁਰੂ ਤੇਗ ਬਹਾਦਰ ਸਾਹਿਬ ਹੈ ਇੱਕ ਹਿੰਦੀ ਦੇ ਕਵੀ ਦਾ ਕਥਨ ਹੈ ਉਹ ਕਹਿੰਦਾ ਹੈ ਗੋ ਧਨ ਰਾਜ ਧਨ ਬਾਜ ਧਨ ਔਰ ਰਤਨ ਧਨ ਖਾਣ ਤੇ ਜੁਗਿਆਸੀਆਂ ਕੋਲ ਕੀ ਹੁੰਦਾ ਹੈ ਸਭ ਤੋਂ ਉੱਚਾ ਧਨ ਹੁੰਦਾ ਹੈ ਕਹਿੰਦਾ ਜਬ ਆਵੇ ਸੰਤੋਖ ਸਭ ਧਨ ਧੂੜ ਸਮਾਨ ਮਾਇਕ ਧਨ ਜਿਹੜੇ ਮਿੱਟੀ ਵਰਗੇ ਹੋ ਜਾਂਦੇ ਸਾਰੇ
नारद तुरिया जाता नारद ते गंगा के किनारे ते स्वच्छ जगह वेख के बह गया। इतने सिमरन कर लगा तपस्या कर लग पाया, इंद्र का सिंघासन डोलिया, ओनू छक पै गया भी मेरी पदवी ना संभाल लै। रामायण के आदि में विखाया गया उन्हें पछड़ा भेजिया समाधि जड़ाने ना डोलिया। गुसाई तुलसीदास जी इतने लिखते हैं भाई नारद जड़ा है ओरी आत्मक अवस्था ही लोभ लाल चत उची है माया के लोभ लाल सन घबरा एवं ही घबरा इंद्र जड़ा है। एक प्रमाण देना वह कहता है सूख हाड लै भाग सठ स्वान मिर्ख मिर्ग राज कुत्ता हड्डी मूह च लैके तुरया जाता है सामने वेंदा है तो शेर खड़ा है समान निरख मिर्ग राज शेर वेखता है घबरा जाता है खो न लवे मेरे को सीन लै जन जान जर क्यों सुर पते राज इंद्र घबरा है ते घबरा इस तरह ही है जिमें शेर वेख के कुत्ता घबरा। शेर ने की करनी है कुत्ते की हड्डी हो किसे काम नहीं। इस तरह ही इंद्र की पदवी जी है नारद के किसी काम नहीं। सो अर्थ कर रहा साहब गुरु तेग बहादुर साहब न माइक लालच देता है ते ए गल्लां करी जांदा है। जदों भाई दयाले वेख्या गल्लां गलत करता है भाई दयाला कहिंदा औरंगजेब परमेश्वर जे उच्ची पदवी देवे प्रभता देवे ते इंसानी फर्ज नहीं भुलने चाहिए। जिथे भी गलती कोई बंदा करता है गलती कोई बंदा करता है जां उहदा कोई सज्जन मित्र कह देंदा है भाई इंसानी फर्ज नहीं भुलना चाहिए। कावन दी मेमने कावन नूं आखिया सी भाई तेनू हुक्मरानी मिली है बारह साल के बच्चे नूं तोफ अगे डाउन लगे इंसानी फर्ज ना भुल। शेर मुहम्मद खां मलेरकोटले वाले ने वजीद खां नूं आखिया सी वजीद खां तू हुक्मरानी का नशा है तेरे दिमाग नूं इह की करन लगा है इन्हां मसरूम बच्चों आजादी गुलामी का ज्ञान। सो बेनती कर रहा सा भाई दयाला कहना औरंगजेब इंसानी फर्ज ना भुल तू भी कितने जाके लेखा देना नानक आखे रे मन सुनो सिख सही लेखा रब मंगेसिया बैठा कड बही तलबा पोषण आखिया बाकी जिन्ना रही अजराइल फरेश्ता उसी आए तही आवन जान न सोजी भुली गई तही कूण मखुटे नानका ओटक सच रही। उन्हें भाई दयाले वाले देखिया कहिंदा ओए तेनू कहना ख्या रह दे गुलाम देश का जम पाल है गुलाम नू की आख्या रह देण दा गुलाम दी ना जमीर अपनी ना जबान अपनी ना हुसन अपना ना धन दौलत अपना गुलाम दा अपना की है कुछ भी नहीं। तेनू कि ना आग्या दी है बोलन दी जी सजा मिलेगी जां इस्लाम धर्म कबूल कर। भाई दयाला कहिंदा जिहड़ी सजा तेरे कोल हैगी उह दे ले। भाई दयाले नू उबलदी देग विच बिठा के ते शहीद कीता आपां गल छेती करांगे। साहब गुरु तेग बहादुर साहब नू सत्तां दिनां दी औरंगजेब ने मोहलत दित्ती भाई सत दिन होर सोच लो साहब गुरु तेग बहादुर साहब नू फिर जेल विच भेजिया गया ते ए सत दिन साहब गुरु तेग बहादुर साहब नू लोहे दे पिंजरे विच पाया गया। दिल्ली दी जिहड़ी गुरुद्वारा प्रबंधक कमेटी है हुकूमत तो मंग करती है भी वह पिंजरा सानू विखाया जाए दिता जाए कि जिसे गुरु तेग बहादुर साहब पाया। वह पिंजरा एदा का सी जिदे च मनुख खलो ही सकता है पासा नहीं लिया जाता ते ओदे अंदर नू तिखे सूए लोहे दे वधे होए ने उन्हां दे सूयां नू जहर दी फुट है माड़ा जिहा नाल जिहदे तड़फाड़ दे उसे पिंजरे विच गुरु तेग बहादुर साहब नू बंद कीता होया तिन्हां सिखां नू ओदे नाल संगल मारे होए ने। बाबे का गुरदित्ता भाई उदा ते भाई जिंदा इन्हां वेखीए तकलीफ ते घबरा गए
ਕਹਿੰਦੇ ਪਾਤਸ਼ਾਹ ਨਾ ਪਤੀ ਜੋ ਜਿਉਂਦੇ ਨਹੀਂ ਜਾ ਸਕਦੇ, ਮੌਤ ਪਤਾ ਨਹੀਂ ਮਤੀ ਦਾ ਅਸਵਾਰ ਨਹੀਂ ਹੈ ਕਿ ਭਾਈ ਦਿਆਦੇ ਵਾਲੀ ਕਿ ਉਹਨੂੰ ਵੀ ਪੈਣੀ। ਗੁਰੂ ਤੇਗ ਬਹਾਦਰ ਸਾਹਿਬ ਨੇ ਵੇਖਿਆ ਅਕਬਰ ਆ ਗਏ, ਸਾਹਿਬ ਕਹਿੰਦੇ ਬਚਣਾ ਚਾਹੁੰਦੇ ਹੋ? ਕਹਿੰਦੇ ਕਿਤਲਾਵਾ ਵੀ ਕੁਛ ਪੁੱਛ ਕੇ ਕਹਿੰਦੇ ਬਚਣ ਨਾਲ ਹੋਰ ਕਿਹੜੀ ਗੱਲ ਚੰਗੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕੀਤੀ, ਹਰਨ ਭਰਨ ਜਾਕਾ ਨੇਤਰ ਖੁੱਲ, ਸੰਗਲ ਖੁੱਲ ਗਏ, ਬੇੜੀਆਂ ਖੁੱਲੀਆਂ, ਦਰਵਾਜ਼ੇ ਖੁੱਲੇ ਤੇ ਪਹਿਲੂ ਗਾਫਲ ਨਜ਼ਰ ਆਇਆ, ਸਾਹਿਬ ਕਹਿੰਦੇ ਨੇ ਤੁਰ ਜਾਓ। ਸੂਰਜ ਪ੍ਰਕਾਸ਼ ਦੀ ਕਥਾ ਹੈ ਤੁਰ ਪੈ, ਤੇ ਆ ਜਿਹੜੇ 57 ਸ਼ਲੋਕ ਆਪਾਂ ਭੋਗ ਦੇ ਵੇਲੇ ਪੜ੍ਹਦੇ ਹਾਂ, ਇਹ ਗੁਰੂ ਤੇਗ ਬਹਾਦਰ ਸਾਹਿਬ ਨੇ ਪਿੰਜਰੇ ਚ ਉਚਾਰੇ, ਸ਼ਲੋਕ ਉਚਾਰਦੇ ਸਨ। ਜਦੋਂ ਤੁਰ ਪਏ, ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਸ਼ਲੋਕ ਇਹਨਾਂ ਨੂੰ ਉੱਚੀ ਸੁਣਾ ਕੇ ਉਚਾਰੇ, ਸੰਗ ਸਖਾ ਸੱਜ ਗਏ ਉਹਨਾਂ ਨਿਭਿਓ ਸਾਥ, ਉਹ ਨਾਨਕ ਇਹ ਬਿਪਤ ਨੇ ਟੇਕ ਏਕ ਰਘਨਾਥ ਹੈ। ਸਧਾਰਨ ਜਿਹਾ ਬਚਨ ਨਹੀਂ ਸੀ, ਇਹ ਉਹੀ ਬੋਲ ਸੀ, ਉਹੀ ਬਾਰੇ ਕਬੀਰ ਦੇਵ ਜੀ ਕਹਿੰਦੇ ਨੇ, ਕਬੀਰ ਸਤਿਗੁਰ ਗੁਰਮੇ ਬਾਣ ਹੋਏ, ਲਗਤ ਹੀ ਪੋਏ ਗਿਰ ਪਰਾ ਪਰਾ ਕਲੇਜੇ ਛੇਕ, ਇਹ ਬਾਣ ਕਲੇਜੇ ਵਿੱਚ ਛੇਕ ਮੁੜੇ ਚਰਨਾਂ ਤੇ ਹੱਥ ਜੋੜ ਕੇ ਖਲੋ ਗਏ, ਕਹਿੰਦੇ ਜੀ ਗੱਲ ਨਵੀਆਂ ਦੇ ਗੁਰਬਾਣੀ ਵਿੱਚ ਮਨ ਡੋਲ ਗਿਆ, ਸੁਝਾ ਦਿੱਤਾ ਹੈ ਨਾ, ਬੰਦਨ ਅਨਕ ਬਾਰ ਸਰਬ ਕਲਾ ਸਮਰਥ ਰੱਖੋ ਪ੍ਰਭੂ ਨਾਨਕ ਦੇ ਕਰ, ਪਾਤਸ਼ਾਹ ਸਾਡੇ ਅੰਦਰ ਹੱਥ ਦੇ, ਸਾਨੂੰ ਜਨਨ ਸ਼ਕਤੀ ਮਰਨ ਜਿਉਣ ਤੁਹਾਡੇ ਨਾਲ ਹੀ ਬਣਿਆ ਰਹੇ, ਤੇ ਤਕਲੀਫ ਭਾਵੇਂ ਕਿਹੋ ਜਿਹੀ ਆਵੇ, ਗੁਰੂ ਸਾਹਿਬਾਂ ਨੇ ਕਿਰਪਾ ਦ੍ਰਿਸ਼ਟੀ ਕੀਤੀ, ਮਨ ਸਹਿਮ ਹੋ ਗਿਆ, ਆਨੰਦਪੁਰ ਤੋਂ ਮਾਤਾ ਜੀ ਨੇ ਖਬਰ ਸੁਣ, ਅਬਦੁਲ ਖਾਨ ਦਰੋਗਾ ਜਿਹੜਾ ਸੀ ਉਹ ਗੁਰੂਆਂ ਦਾ ਸੇਵਕ ਬਣ ਗਿਆ, ਉਹ ਗੁਰੂ ਸਾਹਿਬਾਂ ਨੂੰ ਮਿਲਿਆ, ਇਸ ਸ਼ਲੋਕ ਬਾਬੇ ਕੇ ਗੁਰਦਿੱਤੇ ਨੂੰ ਦੇ ਕੇ ਗੁਰੂ ਸਾਹਿਬਾਂ ਨੇ ਉਹ ਸਿੱਖ ਲਏ, ਸਿੱਖ ਰਹੇ ਦੋ ਭਾਈ ਉਦਾ ਤੇ ਭਾਈ ਜੀਤਾ। ਅਬਦੁਲ ਖਾਨ ਦਰੋਗਾ ਕੀ ਕਹਿੰਦਾ ਹੈ, ਗੁਰੂ ਸਾਹਿਬ ਕੀ ਕਹਿੰਦੇ ਨੇ ਇੱਥੇ 7 ਦਿਨ ਬਤੀਤ ਕਿਵੇਂ ਹੋਏ ਸੁਣੋ। ਇਸ ਇੱਕ ਦਰ ਜੋ ਜਾਲਮ ਦੇਵੇ ਸਖਤ ਸਹਿਣਸ਼ੀਲਤਾ ਦੇ ਵਿੱਚ ਆਵੇ ਨਾ ਕਬਰ ਆਵੇ, ਤੁਸੀਂ ਕੀਤਾ ਹੋਇਆ ਡਰ ਜਾਂਕਾਰੀ ਦੋਹੇ ਦੇ ਪਿੰਜਰੇ ਵਿੱਚ ਦੁਖੜੇ ਪਰ ਉਪਕਾਰੀ ਜੀ ਤੁਰਨਾ ਫਿਰਨਾ ਰਹਿਣਾ ਬਹਿਣਾ ਖੜਿਆ ਰਹਿਣਾ ਇਸ ਹਾਲਤ ਦੇ ਵਿੱਚ ਬੋਲ ਕਬੋਲ ਸੈਣਾ ਵੈਰੀ ਕਹਿਣਾ ਸਾਥੀ ਸਿੱਖ ਵੀ ਡੋਲ ਗਏ ਵੇਖ ਮੁਸੀਬਤ ਭਾਰੀ ਕਰੀ ਜੁਹਾਰੀ ਲੋਹੇ ਦੇ ਪਿੰਜਰੇ ਵਿੱਚ ਪਾਇਆ ਦੁਖੜੇ ਪਰ ਉਪਕਾਰੀ ਬਾਬੇ ਦਾ ਗੁਰਦਿੱਤਾ ਦਿੱਤਾ ਵੀ ਘਬਰਾਇਆ ਸੁਣਾਇਆ ਮਹਾਰਾਜ ਦੀ ਸਮਾਂ ਹੁਣ ਜਾਪੇ ਨੇੜੇ ਆਇਆ ਪਾਇਆ ਪਿੰਜਰੇ ਵਿੱਚ ਪਾਇਆ ਦੁਖੜੇ ਗਏ ਸਹਾਰੀ ਪਕਾਰੀ ਸਤਿਗੁਰ ਦਇਆ ਦ੍ਰਿਸ਼ਟੀ ਪਾ ਕੇ ਬੰਦੁਰਤ ਤੜਾਏ ਕਰੀ ਸਹਾਰੇ ਤੁਰ ਸਕੇ ਨਾ ਕੋਈ ਤਕਾਏ ਜਿਸਨੇ
गोबिंद गुण नहीं गाए। नाम नाम नर संकट होए अंत सहाय कष्ट मिटाए। लोग सतवंजा सारे नर मातर सरदारी लिखे बचारी लोहे दे गिरे विच खड़े जाए सहारी पर उपकारी। आनंदपुर तो सिख गुरु का खबर सुरत नू आया बाबे के गुरु दित्ते नू दे उसने नाल रड़ाया आप सुनाया। गुरु गुप्त वार्ता जितनी आप सुनाई सारी तो गारी लोहे दे पिंजरे विच पाया सहारी पर उपकारी। बिनती गुरजी मेरी करो न देरी रातो रात किते नस जाइए करके बाट तेरी दूर दुरेरी। जतन पाहा भी कदर शुभिये समा बचारी अब दातारी लोहे वे पिंजरे विच पाया दुख जाए सारी पर उपकारी। आनंद चित प्रसन्न बदन गुर दुख सुख तू सद न्यारा मुख उचारा फिक्र फोड़ दली सिर दे सिर करना ऐसा लागे नारा। चन्यों बोधी टिके आदी गुणा करनी है रखवारी लोहे वे खड़े जाए सहारी पर उपकारी। जी पा दे भेजे आगे चल चा मुलाने लाने शरा मद बदे टूने वीरी तकरारी लोहे दे पिंजरे विच पाया दुखड़े जाए सहारी पर उपकारी। बाबे के गुरदित्ते नूं गुरु साहिबां ने इह सतवंजा शलोक दे के उस सिख दे नाल भेज दिता। साहिब गुरु गोबिंद सिंह नूं गुरियाई किवें देनी है? बाबे का गुरदित्ता बाबे बुढ़े दी अंत विचों सी जेड़े श्री गुरु अंगद देव तो लैके गुरियाई का तिलक देवे आए थे गुरुआं ने। यह आनंदपुर साहब ने चला गया इनू सारिया गल्लां समझा दित्तियां। अब्दुल खान दरोगा बेनती करता पातशाह औरंगजेब की नीत बड़ी भैड़ी है उन्हें तुहानू जिउंदियां वापस नहीं जान देना। मैं बेनती करता है आपां इत्थों निकल चलिए रातों रात उत्थे चले जाइए जिथों औरंगजेब ने सानू लभ सके। साहिब गुरु तेग बहादुर साहब कहिंदे ने अब्दुल खान ये औरंगजेब की मर्जी नाल नहीं हो रहा जो हो रहा है यह अकाल पुरख की मर्जी नाल हो रहा है। तू वेखी चल की हुंदा है रोज काजी आउंदा है वो आके जवाब सवाल करता है मूंह दिखा के मुड़ जांदा है। सतवें दिन काजी ने औरंगजेब नूं रह दित्ती जाके भाई गुरु तेग बहादुर साहब नाल मत्था मारना जेड़ा है ये पत्थर ते पानी पाउण वरगे उहदे मन ते कोई असर नहीं साडे आखे दा हुंदा। औरंगजेब कहिंदा देख की करिए काजी कहिंदा करनी तूं अपनी मर्जी है पर मैं रह जरूर देंगा जे ते करदा है मरी हिंदुस्तान की जनता के दिल तो तेरा पैर है बागी हो जाएगी हिंदुस्तान की जनता जे देवे मौत की सजा हिंदुस्तान की जनता के दिल तो तेरा पैर बहुत ज्यादा पैर है। काल औरंगजेब के दिल लगी इन्हें डंडी पुता दी शहर भी कल हिंदुओं का पीर नानक देव की गद्दी का नवा गुरु गुरु तेग बहादुर साहब वो चांदनी चौक में कतल किया जाना है सारी दिल्ली शहर के लोग इलाके के लोग वेखण आउण भाई मकत के हुक्मरान का हुक्म दूलिया होया सजा भी मिलती है। अगला दिन चढ़िया दिन थी 1732 विक्रमी मकर सुदी पंचमी वीरवार का दिन सवेरे सारे गलियां मोड़ चौंका उ पुजी पहरे लग गए। साहब गुरु तेग बहादुर साहब ने लोहे के पिंजरे चो कढ़िया जेडे दो सिख नार सन इन्हों एक एक गल गुरु तेग बहादुर साहब ने कह दी इन्हों बरी कर दिता गया। तुम
ਇਹ ਦਰਸ਼ਕਾਂ ਚ ਰਾਜ ਹੈ। ਗੁਰੂ ਤੇਗ ਬਹਾਦਰ ਸਾਹਿਬ ਆਏ ਚਾਂਦਨੀ ਚੌਕ ਵਿੱਚ, ਔਰੰਗਜ਼ੇਬ ਤੇ ਕਾਜ਼ੀ ਨਾਲ ਜਵਾਬ ਸਵਾਲ ਹੋਏ। ਕਾਜ਼ੀ ਕਹਿੰਦਾ ਤੁਹਾਡਾ ਨਾਂ ਤੇਗ ਬਹਾਦਰ ਕਿਉਂ ਹੈ? ਸਾਹਿਬ ਕਹਿੰਦੇ ਨੇ ਮੈਨੂੰ ਤੇਗ ਦਾ ਭੈ ਕੋਈ ਨਹੀਂ, ਇਸ ਕਰਕੇ ਮੈਂ ਤੇਗ ਬਹਾਦਰ। ਮੈਂ ਕਿਸੇ ਦੀ ਤਲਵਾਰ ਤੋਂ ਨਹੀਂ ਡਰਦਾ। ਫਿਰ ਮੌਤ ਦੀ ਸਜ਼ਾ ਤੈਨੂੰ ਦਿੱਤੀ ਜਾਣੀ ਹੈ, ਤੇਰੀ ਕੋਈ ਆਖਰੀ ਇੱਛਾ? ਹਰ ਹਕੂਮਤ ਦਾ ਕਾਨੂੰਨ ਹੈ ਜਿਹਨੂੰ ਮੌਤ ਦੀ ਸਜ਼ਾ ਦਿੱਤੀ ਜਾਏ ਉਹਦੇ ਕੋਲੋਂ ਪੁੱਛਿਆ ਜਾਂਦਾ ਵੀ ਤੇਰੇ ਮਨ ਦੀ ਕੋਈ ਇੱਛਾ ਜਿਹੜੀ ਅਸੀਂ ਪੂਰੀ ਕਰ ਸਕੀਏ। ਗੁਰੂ ਤੇਗ ਬਹਾਦਰ ਸਾਹਿਬ ਨੇ ਮਨ ਦੀ ਇੱਛਾ ਪ੍ਰਗਟ ਕੀਤੀ ਹੈ, ਮੈਂ ਇਸ਼ਨਾਨ ਕਰਾਂਗਾ। ਇਸ਼ਨਾਨ ਕਰਕੇ ਕੱਪੜੇ ਬਦਲਾਂਗਾ, ਕੱਪੜੇ ਬਦਲ ਕੇ ਆਸਣ ਵਿਛਾ ਕੇ ਚੌਕੜਾ ਲਾਵਾਂਗਾ, ਪੰਜ ਪਾਠ ਜਪਜੀ ਸਾਹਿਬ ਦੇ ਕਰਾਂਗਾ, ਪੰਜ ਪਾਠ ਕਰਕੇ ਅਰਦਾਸ ਕਰਾਂਗਾ। ਜਦੋਂ ਮੈਂ ਅਰਦਾਸ ਕਰਕੇ ਨਮਸਕਾਰ ਕਰਾਂ, ਮੇਰੀ ਗਰਦਨ ਤੇ ਤਲਵਾਰ ਦਾ ਵਾਰ ਕੀਤਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਮਨ ਦੀ ਇੱਛਾ। ਇਹਨਾਂ ਨੇ ਇਸ਼ਨਾਨ ਕੀਤਾ, ਇਸ਼ਨਾਨ ਕਰਕੇ ਕੱਪੜੇ ਨਵੇਂ ਪਾਏ, ਆਸਣ ਵਿਛਾਇਆ, ਚੌਕੜਾ ਲਾਇਆ, ਪੰਜ ਪਾਠ ਜਪਜੀ ਸਾਹਿਬ ਦੇ ਕੀਤੇ, ਅਰਦਾਸ ਕੀਤੀ, ਸਿਰ ਝੁਕਾਇਆ। ਸਮਾਣੇ ਦਾ ਜਲਾਲ ਸੀ ਜਿਹਦਾ ਨਾਂ ਸੀ ਜਲਾਲਦੀਨ, ਇਹਦੀ ਡਿਊਟੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਗਰਦਨ ਤੇ ਤਲਵਾਰ ਦਾ ਵਾਰ ਕਰਨ। ਤੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕਿਵੇਂ ਹੁੰਦੇ ਨੇ ਸੁਣਿਓ। ਵਿੱਤੇ ਅੱਟ ਮੋਰ ਸ਼ਾਹੀ ਫਰਮਾਨ ਦਾ ਜੀ ਬੁੱਧ ਦੀ ਅੰਧੇਰ ਨੂੰ, ਹੁਣ ਅਕਤਲ ਪੀਰ ਹਿੰਦਵਾਨ ਦਾ ਕੱਲ ਦੀ ਸਵੇਰ ਨੂੰ, ਚੌਂਦ ਚਾਂਦਨੀ ਚ ਆਵਣਾ ਗਦਾਰ ਲਈ ਗੋਗਲ ਜਿਆਰਿਆ ਵੀ ਹੋਰ ਕੇ ਤਿਆਰਿਆ, ਦੇਖ ਸੀ ਸਖਿੰਦ ਡੋਬਦੀ ਉਬਾਰ ਲਈ ਨਾ ਤਰਾ ਮਹਾਰਿਆ, ਅਗਲੇ ਸਵੇਰ ਸੁਬਾਹ ਮੋੜ ਅੱਡਿਆਂ ਤੇ ਜੁੜੇ ਨਾਰ ਨਾਰੀਆਂ, ਗਲੀਆਂ ਬਾਜ਼ਾਰਾਂ ਬਾਰਾਂ ਰਾਹਾਂ ਵੱਡਿਆਂ ਤੇ ਗਾਰ ਦਾ ਖਲਾਰੀਆਂ, ਸਤਾਰਾਂ ਸੌ ਬੱਤੀ ਚਾਰਦਾਰੀ ਸੁਦੀਪ
ਸਤਕਾਰ ਲਈ ਖੁਦ ਹੁਸ਼ਿਆਰ ਆ ਜੀ ਖੁਦ ਹੁਸ਼ਿਆਰ ਦੇਖ ਸੀ ਸਹਿੰਦ ਡੋਬਦੀ ਉਬਾਈ ਨਾ ਧਰਮ ਹਾਰਿਆ ਬਹਾਦਰ ਸਾਹਿਬ ਨੇ ਅਰਦਾਸ ਕੀਤੀ ਨਮਸਕਾਰ ਕੀਤੀ ਜਲਾਦ ਨੇ ਤਲਵਾਰ ਚੁੱਕੀ ਧਰਤੀ ਕੰਬੀ ਆਕਾਸ਼ ਚੋਂ ਭਿਆਨਕ ਆਵਾਜ਼ ਆਈ ਜ਼ੋਰ ਦੀ ਅੰਧੇਰੀ ਚੱਲੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਗਰਦਨ ਤੱਕ ਤਲਵਾਰ ਦਾ ਵਾਰ ਆਉਂਦਾ ਕਿਸੇ ਦਰਸ਼ਕ ਨੂੰ ਨਜ਼ਰ ਨਹੀਂ ਆਇਆ ਸੀ ਧਰਤੋਂ ਵੱਖ ਹੋ ਗਿਆ ਭਾਈ ਜੀਤਾ ਭਾਈ ਉਹਦਾ ਦਰਸ਼ਕਾਂ ਵਿੱਚ ਖੜੇ ਹੈ ਭਾਈ ਜੀਤੇ ਨੇ ਸੀਸ ਚੁੱਕਿਆ ਇਥੋਂ ਨੱਸਿਆ ਇਹ ਕੀਰਤਨਪੁਰ ਸਾਹਿਬ ਚਲਾ ਗਿਆ ਕੀਰਤਨਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਰਾ ਪਰਿਵਾਰ ਅਨੰਦਪੁਰ ਸਾਹਿਬ ਤੋਂ ਆਇਆ ਤੇ ਭਾਈ ਜੀਤੇ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ 9.25 ਸਾਲ ਦੀ ਉਮਰ ਹੈ ਗਲਵਕੜੀ ਪਾਈ ਹੈ ਤੇ ਵਰਦਾਨ ਰੰਗ ਲੇਤੇ ਗੁਰੂ ਕੇ ਬੇਟੇ ਅਨੰਦਪੁਰ ਸਾਹਿਬ ਨੇ ਜਾ ਕੇ ਸੀਸ ਦਾ ਸਤਿਕਾਰ ਨਾਲ ਸਤਿਕਾਰ ਕਰ ਦਿੱਤਾ ਪਾਠ ਰੱਖਿਆ ਗਿਆ ਭੋਗ ਦੀ ਨੀਯਤ ਤਰੀਕ ਲਿਖ ਕੇ ਚਿੱਠੀਆਂ ਤੇ ਹੁਕਮਨਾਮੇ ਭੇਜੇ ਗਏ ਸੰਗਤਾਂ ਨੂੰ ਦੇਸ਼ ਪ੍ਰਦੇਸ਼ ਜਿੱਥੋਂ ਤੱਕ ਸੰਗਤਾਂ ਹੈਗੀਆਂ ਸੀ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਭੋਗ ਤੇ ਆਈਆਂ ਪੌਣੇ 9 ਸਾਲ ਦੀ ਉਮਰ ਵਿੱਚ ਕਲਗੀ ਤਾਂ ਪਿਤਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਉਦੋਂ ਨਾਂ ਸੀ ਗੋਬਿੰਦ ਰਾਏ ਇਹ ਸ਼ਸਤਰ ਬਸਤ ਨਾਲ ਸੰਬੰਧ ਹੋ ਕੇ ਸ੍ਰੀ ਗੁਰੂ ਨਾਨਕ ਦੇਵ ਦੀ ਰਾਜਯੋਗ ਗੱਦੀ ਤੇ ਬੈਠੇ ਅੱਜ ਇਹ 57 ਸ਼ਲੋਕ ਸੀ ਇਹ ਗੁਰਬਾਣੀ ਨਾਲ ਸੰਬੰਧਿਤ ਕੀਤੇ ਨੇ ਪਹਿਲੇ ਦਿਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਭੋਗ ਤੇ ਸ਼ਲੋਕ ਪੜੇ ਗਏ ਇਹ ਸ਼ਲੋਕ ਪੜ੍ਹ ਕੇ ਭੋਗ ਪੈਣਾ ਹੈ ਅਰਦਾਸ ਹੋਣੀ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਵਾਲ ਪੈਦਾ ਕਰ ਦਿੱਤਾ ਉਹ ਕਹਿੰਦੇ ਹੋ ਦਿੱਲੀ ਦੇ ਸਿੱਖੋ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਹੈ ਭਾਈ ਜੀਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲਾਇਆ ਉਹਦਾ ਸਤਿਕਾਰ ਨਾਲ ਸੰਸਕਾਰ ਕਰ ਦਿੱਤਾ ਮੈਂ ਪੁੱਛਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ ਜਿਹੜਾ ਹੈ ਉਹ ਵੀ ਕਿਸੇ ਸੰਸਕਾਰ ਹੈ ਕਿ ਉਹ ਚਾਂਦਨੀ ਚੌਕ ਵਿੱਚ ਹੀ ਰੁੜਦਾ ਹੈ ਸਾਰੀਆਂ ਅੱਖਾਂ ਨੀਵੀਆਂ ਹੋ ਗਈਆਂ ਲੱਖੀ ਹੁਣ ਜਾਰਾ ਉੱਠਿਆ ਇਹਨੇ ਉੱਠ ਕੇ ਹੱਥ ਜੋੜੇ ਚਰਨਾਂ ਤੇ ਨਮਸਕਾਰ ਕੀਤੀ ਇਹਦੀਆਂ ਅੱਖਾਂ ਵਿੱਚ ਹੰਝੂ ਆ ਗਏ ਕਹਿੰਦਾ ਪਾਤਸ਼ਾਹ ਧਰਤੇ ਸੰਭਾਲਿਆ ਏ ਪਰ ਆਪਣੀ ਤਾਕਤ ਨਾ ਆਈ ਉਹ ਦਿਨ ਰਾਤ ਨਾਲੋਂ ਵੀ ਭਿਆਨਕ ਸੀ ਲੋਕਾਂ ਨੇ ਅੰਦਰੀ ਵੜ ਕੇ ਦਰਵਾਜ਼ੇ ਬੰਦ ਕਰ ਲਏ ਹਨੇਰੀ ਨਾਲ ਦਿੱਲੀ ਦੇ ਗਲੀਆਂ ਬਾਜ਼ਾਰ ਭਰ ਗਏ ਤੇ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਵੀ ਸੀਸ ਅਲੋਪ ਹੋ ਗਿਆ ਉਹਨੇ ਸਿਪਾਹੀ ਭਾਲਣ ਵਾਸਤੇ ਚਾੜੇ ਤੇ ਭਾਈ ਜੀਤਾ ਸੀਸ ਲਈ ਜਾਂਦਾ ਸੀ ਉਹਦੇ ਮਗਰ ਸਿਪਾਹੀ ਫੌਜੀ ਸਿਪਾਹੀਆਂ ਨੇ ਜਾ ਕੇ ਅੱਗੇ ਗੱਡੇ ਜਾਂਦੇ ਸੀ ਰੂਮ ਦੇ ਇੱਕ ਗੱਡੇ ਵਿੱਚ ਭਾਈ ਜੀਤੇ ਨੇ ਸੀਸ ਧਰ ਦਿੱਤਾ ਤੇ ਫੌਜੀ ਸਿਪਾਹੀ ਜਿਹੜੇ ਆ ਉਹ ਤਲਾਸ਼ੀ ਕਰਦੇ ਆ ਭਾਈ ਜੀਤਾ ਵੇਖਦਾ ਹੈ ਜਿਹੜੇ ਗੱਡੇ ਵਿੱਚ ਸੀਸ ਹੈ ਜੇ ਉਹਦੀ ਤਲਾਸ਼ੀ ਕਰਦੇ ਤੇ ਸੀਸ ਉੱਡ ਕੇ ਅੱਗੇ ਅਗਲੇ ਗੱਡੇ ਵਿੱਚ ਚਲੇ ਪਰ ਦਿਸਦਾ ਭਾਈ ਜੀਤੇ ਨੂੰ ਹੈ ਜੇ ਅਗਲੇ ਦੀ ਤਲਾਸ਼ੀ ਜਾ ਕੇ ਕਰਦੇ ਆ ਤੇ ਸੀਸ ਮਗਰ ਲੈ ਕੇ ਚਲੇ ਤਲਾਸ਼ੀ ਕਰਕੇ ਮੋੜਾ ਹੈ ਇਸ ਢੰਗ ਨਾਲ ਉਹ ਸੀਸ ਲੈ ਗਿਆ ਕਹਿੰਦਾ ਪਾਤਸ਼ਾਹ ਔਰੰਗਜ਼ੇਬ ਨੇ ਇਹ ਵੇਖ ਕੇ ਉਹਨੇ ਡੌਂਡੀ ਪਟਾ ਦਿੱਤੀ ਸ਼ਹਿਰ ਵਿੱਚ ਭਾਈ ਕੋਈ ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਦਿੱਲੀ ਚ ਹੈਗਾ ਹੈ ਕਿ ਉਹ ਇਹ ਘਰ ਚੁੱਕ ਕੇ ਲੈ ਜਾਏ ਇਹਦਾ ਸਤਿਕਾਰ ਨਾਲ ਸਤਿਕਾਰ ਕਰਦੇ 500-600 ਘਰ ਗੁਰੂ ਤੇਗ ਬਹਾਦਰ ਦੇ ਸਿੱਖਾਂ ਦਾ ਦਿੱਲੀ ਵਿੱਚ 500-600 ਘਰ ਗੁਰਬਖਸ਼ ਮਸੰਦ ਵਰਗੇ ਜਿਹੜੇ ਗੁਰੂ ਅਮਰਦਾਸ ਤੋਂ ਲੈ ਕੇ ਪੀੜੀਆਂ ਤੱਕ ਗੁਰੂ ਘਰ ਦੀ ਕਾਰ ਸੇਵਾ ਖਾਂਦੇ ਆਏ ਸੀ ਕਿਸੇ ਦੀ ਜ਼ਬਾਨ ਨਹੀਂ ਖੁੱਲੀ ਮੈਂ ਗੁਰੂ ਤੇਗ ਬਹਾਦਰ ਦਾ ਸਿੱਖ ਭੈ ਕੀ ਆ ਮਨਾ ਜੇ ਕੋਈ ਧੜ ਦਾ ਵਾਰਸ ਬਣਿਆ ਨਾ ਕੀ ਪਤਾ ਸਿਆਸੀ ਬੰਦੇ ਕਰ ਪੀਂਦੇ ਕੁਝ ਨੇ ਤੇ ਕਰਦੇ ਕੁਝ ਨੇ ਉਹਦੇ ਕੋਲੋਂ ਸਿਰ ਮੰਗ ਲੈਣ ਫੇਰ ਵੀ ਕਰਾਂਗੇ
ਔਖੀ ਜੀ ਗੱਲ ਨਹੀਂ ਹੁੰਦੀ ਹਕੂਮਤ ਦੇ ਬਾਗੀ ਦਾ ਸਤਿਕਾਰ ਕਰਨਾ। ਤੇ ਔਰੰਗਜ਼ੇਬ ਨੇ ਪਹਿਰੇ ਲਵਾ ਦਿੱਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਾਦੇ ਦਵਾਏ। ਇਹਦਾ 1000 ਬਲਦ ਸੀ ਲੱਖੀ ਵਰਜਾਰੇ ਦਾ, 500 ਗੱਡਾ ਚੱਲਦਾ ਸੀ। ਇਹ ਕਹਿੰਦਾ ਪਾਤਸ਼ਾਹ ਮੈਂ ਕਿਲੇ ਚ ਕਲੀ ਚੂਨਾ ਲਾ ਕੇ ਗੱਡਿਆਂ ਤੋਂ ਵਾਪਸ ਮੁੜਿਆ ਆਉਂਦਾ। ਮੈਨੂੰ ਰਾਜ ਭਾਈ ਉਦਾ ਮਿਲਿਆ, ਭਾਈ ਉਦੇ ਨੇ ਮੈਨੂੰ ਇੱਕ ਰਾਇ ਦਿੱਤੀ। ਦਿਨ ਛਿਪ ਗਿਆ ਸੀ, ਕੁਝ ਅੰਧੇਰਾ ਹੋ ਗਿਆ ਸੀ, ਅੰਧੇਰੀ ਖਤਮ ਹੋ ਗਈ ਸੀ ਤੇ ਬਲਦਾਂ ਦੇ ਖੁਰਾਂ ਨਾਲ ਗੱਡਿਆਂ ਦੀਆਂ ਪਹੀਆਂ ਨਾਲ ਗਰਦਾ ਉੱਡਿਆ। ਦਿੱਲੀ ਦੇ ਗਲੀਆਂ ਬਾਜ਼ਾਰ ਉਦੋਂ ਅੱਜ ਵਾਂਗ ਪੱਕੇ ਨਹੀਂ ਸੀ, ਕੱਚੇ ਸਨ। ਗਰਦਾ ਉੱਡਿਆ, ਕੋਈ ਦਿਨ ਛਿਪ ਗਿਆ ਸੀ, ਸਿਪਾਹੀ ਪਿੱਛੇ ਹਟ ਗਏ ਗੱਡੇ ਤੋਂ। ਤੁਸਾਂ ਬਲ ਬਖਸ਼ਿਆ, ਅਸਾਂ ਅਰਦਾਸ ਕੀਤੀ ਸੀ ਵੀ ਇਸ ਧਰ ਦੇ ਸਤਿਕਾਰ ਦੀ ਸੇਵਾ ਬਖਸ਼ੋ। ਪਾਤਸ਼ਾਹ ਮੈਂ ਧਰ ਚੁੱਕਿਆ, ਉਸ ਗੱਡੇ ਵਿੱਚ ਧਰਿਆ ਜਿਹਦੇ ਬਲਦ ਬਹੁਤੇ ਚਲਾ। ਮੇਰਾ ਨਗਰ ਸੀ ਦਿੱਲੀ ਦੇ ਨਾਲ ਰਕਾਬਗੰਜ, ਗੁਰਦੁਆਰੇ ਦਾ ਨਾਂ ਨਗਰ ਦੇ ਨਾਂ ਤੇ ਹੀ ਹੈ। ਰਕਾਬਗੰਜ ਮੇਰਾ ਨਗਰ ਸੀ, ਮੈਂ ਆਪਣੇ ਘਰ ਗਿਆ। ਭੈ ਸੀ ਪਿੱਛੋਂ ਢਾਉ ਨਾ ਆ ਜਾਣ, ਖੂਨ ਤੇ ਮਿੱਟੀ ਵਿੱਚ ਲੱਥ ਪੱਥ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਦਾ ਧੜ। ਇਸ਼ਨਾਨ ਨਹੀਂ ਕਰਾਇਆ, ਕੱਪੜੇ ਨਹੀਂ ਪਾਏ, ਆਪਣੇ ਵਸੋਂ ਵਾਲੇ ਘਰ ਵਿੱਚ ਰੱਖ ਕੇ ਸੰਸਕਾਰ ਕਿਵੇਂ ਕਰਦਾ ਹੈ ਸੁਣੋ। ਇਸ ਲੱਖੀ ਵਣਜਾਰਾ ਕਹਿਣ ਲੱਗਾ, ਮਹਾਰਾਜ ਮਨ ਦਾ ਦਿਹਾੜਾ ਸੀ, ਖੂਨੀ ਇਤਿਹਾਸ ਦਾ ਵਰਕਾ ਸੀ, ਧਰਤੀ ਆਕਾਸ਼ ਦਾ ਪਾੜਾ ਸੀ। ਉਸ ਉੱਪਰ ਉਪਕਾਰੀ ਸੀ, ਸੁੱਤੇ ਚੱਲੀ ਜਾਂ ਕੈਰ ਕਟਾਰੀ ਸੀ, ਤਾਂ ਕੰਬੇ ਧਰ ਤੇ ਆਕਾਸ਼ ਦੋਏ, ਇੱਕ ਤੇਜ ਲੱਗੀ ਅੰਧਿਆਰੀ ਸੀ। ਉਸ ਦੇ ਵਿੱਚ ਸੀਸ ਅਲੋਪ ਹੋਇਆ, ਉਸ ਦੇ ਵਿੱਚ ਸੀਸ ਅਲੋਪ ਹੋਇਆ, ਲੱਭਾ ਨਸ਼ਾ ਅਸਵਾਰਾ ਨੂੰ, ਕੋਈ ਕੁਝ ਆਖੇ ਕੋਈ ਕੁਝ ਆਖੇ, ਸਮਝਣ ਨਾ ਗੁਰ ਕੀਆਂ ਤਾਰਾਂ ਨੂੰ। ਤੜਪਿਆ ਚਾਂਦਨੀ ਚੌਂਕ ਅੰਦਰ, ਪੈਰਾ ਕਰੜਾ ਸਰਕਾਰੀ ਸੀ, ਰੱਬ ਜਾਣੇ ਉਸ ਦੇ ਦਿਲ ਦੀ ਕੀ, ਜੋ ਔਰੰਗਜ਼ੇਬ ਵਿਚਾਰੀ ਸੀ। ਉਸ ਸ਼ਹਿਰ ਟੰਡੋਰਾ ਫੇਰ ਗਿਆ, ਕੋਈ ਸਿੱਖ ਸਵਲੀ ਕਾਰ ਕਰੇ, ਲੈ ਜਾਵੇ ਲਾਸ਼ ਉਠਾ ਕੇ ਤੇ ਆਦਰ ਸਿਓ ਜਾ ਸਤਕਾਰ ਕਰੇ। ਇਹ ਹਿੰਮਤ ਕਿਸੇ ਵੀ ਕੀਤੀ ਨਾ, ਇਹ ਹਿੰਮਤ ਕਿਸੇ ਵੀ ਕੀਤੀ ਨਾ, ਸਭ ਸਹਿਮੀ ਲੁਕੀ ਲੁਕਾਈ ਰਹੀ, ਸਾਰਾ ਦਿਨ ਦਿੱਲੀ ਸ਼ਹਿਰ ਅੰਦਰ ਇੱਕ ਰਾਤ ਜਿਹੀ ਚੁੱਪ ਛਾਈ ਰਹੀ। ਸੂਰਜ ਵੀ ਆਖੀ ਉਗਾੜੀ ਨਾ, ਸੂਰਜ ਵੀ ਆਖੀ ਉਗਾੜੀ ਨਾ, ਠਰਦਾ ਕਿ ਠਰਦਾ ਠਰ ਗਿਆ ਸੀ, ਕਾਲੀ ਕਰਤੂਤ ਦੀ ਕਾਲਖ ਤੇ ਕਿਉਂ ਹੋਰ ਅੰਧੇਰਾ ਕਰ ਗਿਆ ਸੀ। ਜਾਂ ਭਾਰ ਉਤਾਰ ਕੇ ਬੈਲਾਂ ਦਾ, ਮੈਂ ਵਾਪਸ ਕਰਨ ਆ ਰਿਹਾ ਸਾਂ, ਬਲ ਬਖਸ਼ੇ ਸਤਗੁਰ ਸੇਵਾ ਦਾ, ਇਹ ਮੰਤਾ ਦਿਲੋਂ ਮਨਾ ਰਿਹਾ ਸਾਂ। ਜਾਂ ਚਾਂਦਨੀ ਚੌਂਕ ਵਿੱਚੋਂ ਗੱਡਿਆਂ ਨੇ ਗਰਦੀ ਉਡਾਈ ਸੀ, ਤਿਉਂ ਕਰੀ ਸਹਾਇਤਾ ਸਤਗੁਰ ਨੇ, ਕੁਝ ਹਟ ਕੇ ਦੂਰ ਸਪਾਹੀ ਸੀ। ਕਰ ਫੁਰਤੀ ਦੇ ਸੰਭਾਰ ਲਈ, ਕਰ ਫੁਰਤੀ ਦੇ ਸੰਭਾਰ ਲਈ, ਬੈਲਾਂ ਨੂੰ ਤੁਰਤ ਦੁੜਾ ਲੀਤਾ, ਘਰ ਜਾ ਕੇ ਚਖਾ ਬਣਾਈ ਨਾ, ਘਰ ਨੂੰ ਹੀ ਲੰਬੂ ਲਾ ਲੀਤਾ। ਜਾ ਸੁਣਿਆ ਔਰੰਗ ਪਾਪੀ ਨੇ, ਤੜੀ ਹੋ ਗਿਆ ਅਲੋਪੀ ਉਵੇਂ, ਉਸ ਵਿਚਾਰੇ ਸ਼ਾਹ ਅਸਵਾਰ ਕਈ ਕਰਕੇ ਤੇ ਕੈਰ ਕਰੋ ਪੀ ਉਵੇਂ। ਦਿੱਲੀ ਦੇ ਗਲੀ ਬਾਜ਼ਾਰਾਂ ਵਿੱਚ ਪਾਲੂ ਚੜ ਪਏ ਹਜ਼ਾਰਾਂ ਸੀ, ਜਮਰਾਜ ਹੇਰੂ ਫਿਲਮ ਜਿਵੇਂ ਪੈ ਕਰਦੇ ਮਾਰੋ ਮਾਰਾਂ ਸੀ। ਇੱਕ ਟੋਲਾ ਸ਼ਾਹ ਅਸਵਾਰਾਂ ਦਾ, ਟੋਲਾ ਸ਼ਾਹ ਅਸਵਾਰਾਂ ਦਾ, ਛੱਕੋ ਛੱਕ ਇੱਧਰ ਆਇਆ ਸੀ, ਕਰ ਸੜਦਾ ਵੇਖ ਕੇ ਪਰਤ ਗਏ, ਮੈਨੂੰ ਨਾ ਕਿਸੇ ਬਤਾਇਆ ਸੀ। ਧੜਦਾ ਹੋ ਸਸਕਾਰ ਗਿਆ, ਸਤਿਗੁਰ ਨੇ ਪਰਦੇ ਪਾ ਰੱਖੇ, ਫੁੱਲ ਅਸਥੀ ਗਾਗਰ ਪਾ ਕੇ ਤੇ ਮੈਂ ਧਰਤੀ ਵਿੱਚ ਦਬਾ ਰੱਖੇ। ਸਬਰ ਦੀ ਸਬਰੀ ਸ਼ਕਤੀ ਤੋਂ ਹਾਰੀ ਜੋ ਮਕਦਾਰੀ ਹੈ,
ਕਹਿੰਦਾ ਜੀ ਮੈਂ ਘਰ ਦੀ ਚੀਜ਼ ਕੋਈ ਨੀ ਬਾਹਰ ਕੱਢੀ, ਪੈਸੇ ਪਿੱਛੋਂ ਚੜਾਉ ਨਾ ਆ ਜਾਣ, ਮੈਂ ਆਪਣੇ ਵਸੋਂ ਵਾਲੇ ਘਰ ਵਿੱਚ ਹੀ ਰੱਖ ਕੇ ਤੇ ਅੱਗ ਲਾਈ। ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਇਤਿਹਾਸ ਨੂੰ ਵਿਚਿੱਤਰ ਨਾਟਕ ਵਿੱਚ ਬਿਆਨ ਕੀਤਾ। ਸਾਹਿਬ ਕਹਿੰਦੇ ਤਿਲਕ ਜੰਨੂ ਰਾਖਾ ਪ੍ਰਭ ਤਾਕਾ, ਇੰਨਾ ਵੱਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰਲ ਨਾ ਦਿਆ, ਸਾਧਨ ਹੇਤ ਕੀਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਪਚਰੀ, ਤੇਗ ਬਹਾਦਰ ਕੇ ਚਲਤ ਆਇਆ ਜਗਤ ਮੈਂ ਸੋਕ, ਆਏ ਹਾਏ ਆਏ ਸਭ ਜਗ ਕਰੇ ਜੈ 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 ਸੁਰੋ ਲੋਕ, ਠੀਕਰ ਹੋਰ ਦਲੀਸ ਪ੍ਰਭਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂੰ। ਲੱਠੀ ਵਣਜਾਇਆ ਸੁਣਾਈ ਗਿਆ, ਗੱਲ ਬੜੀ ਭੈਦਾਇਕ ਸੀ ਤੇ ਅੱਗੇ ਸਰੋਤਾ ਹੈ, ਉਹ ਸਰੋਤਾ ਹੈ ਜਿਹਨੇ ਕਿਹਾ ਹਾਂ ਹਾਂ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ, ਜਿਹਨੇ ਸੰਸਾਰ ਤੇ ਆਉਣਾ ਜਾਣਾ ਕਿ ਤਮਾਸ਼ਾ ਸਮਝਿਆ, ਉਹ ਸਰੋਤਾ ਹੈ। ਭਾਵੇਂ ਦੁਨਿਆਵੀ ਹਿਸਾਬ ਨਾਲ ਪੌਣੇ ਨੌ ਸਾਲ ਦੀ ਉਮਰ ਹੈ, ਸਰੋਤਿਆਂ ਦੇ ਮਨ ਕਮਾ ਦੇਣ ਵਾਲੀ ਕਥਾ ਹੈ ਲੱਖੀ ਨੂੰ ਜਾਰੇ ਜਿਹੜੀ ਸੁਣਾਈ ਹੈ, ਪਰ ਉਹ ਤੜਕਿਆ ਨਹੀਂ, ਚੌਂਕੜਾ ਖੁੱਲ ਗਿਆ ਸੁਣਦਿਆਂ ਸੁਣਦਿਆਂ। ਵੀਰ ਆਸਣ ਹੋ ਗਏ, ਨੇਤਰਾਂ ਚ ਲਾਲੀ ਆਈ, ਮੱਥੇ ਤੇ ਵੱਟ ਪਏ, ਸੱਜਾ ਹੱਥ ਤਲਵਾਰ ਦੇ ਕਬਜ਼ੇ ਤੇ ਚਲਾ ਗਿਆ। ਬੁੱਲ ਫੜਕੇ ਕਹਿੰਦੇ ਨੇ ਮੇਰੇ ਦੇਸ਼ ਦਾ ਵਸਨੀਕ ਸ੍ਰੀ ਗੁਰੂ ਨਾਨਕ ਦੇਵ ਦਾ ਪੁਜਾਰੀ, ਉਹ ਮਨ ਕਰਕੇ ਇੰਨਾ ਕਮਜ਼ੋਰ ਹੋ ਗਿਆ ਹੈ, ਉਹ ਬਿਆਨ ਨਹੀਂ ਦੇ ਸਕਦਾ। ਮੈਂ ਆਪਣੇ ਗੁਰੂ ਦਾ ਸਿੱਖ ਹਾਂ, 500-600 ਘਰ ਵਿੱਚੋਂ ਕੋਈ ਇੱਕ ਬੰਦਾ ਵੀ ਨਹੀਂ ਬਿਆਨ ਦੇ ਸਕਦਾ, ਮੈਂ ਆਪਣੇ ਗੁਰੂ ਦਾ ਸਿੱਖ ਹਾਂ ਤਾਂ ਫਿਰ ਬੰਦਾ ਹੀ ਕਾਹਦਾ ਹੈ। ਗੁਰਬਾਣੀ ਵਿੱਚ ਇੱਕ ਪਾਠ ਆਉਂਦਾ ਹੈ, ਜੋ ਗੁਰ ਗੋਪੇ ਆਪਣਾ ਤੇ ਨਰ ਬੁਰਿਆਰੀ, ਬੁਰਾ ਬੰਦਾ ਕਿਹੜਾ ਹੈ, ਭੈੜਾ ਬੰਦਾ ਕਿਹੜਾ ਹੈ ਜਿਹੜਾ ਆਪਣੇ ਗੁਰੂ ਦਾ ਨਾਂ ਨਹੀਂ ਪੇਸ਼ ਕਰਦਾ, ਕਿੰਨਾ ਬੁਰਾ ਹੈ। ਸਾਹਿਬ ਕਹਿੰਦੇ ਨੇ ਹਰ ਜੀਓ ਤਿਨਕਾ ਦਰਸ਼ਨ ਨਾ ਕਰੋ, ਉਹਦੇ ਮੱਥੇ ਲੱਗਣਾ ਹੀ ਪਾਪ ਹੈ, ਪਾਪਿਸ਼ਟ ਹਥਿਆਰੀ ਪਾਪੀ ਹੈ, ਹੱਤਿਆਵਾਨ ਹੈ, ਉਹਦੇ ਮੱਥੇ ਲੱਗਣਾ ਹੀ ਪਾਪ ਹੈ। ਸਾਹਿਬ ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜੇ ਇੰਨਾ ਕਮਜ਼ੋਰ ਹੋ ਗਿਆ ਮਨ ਕਰਕੇ ਤੇ ਗੁਲਾਮੀ ਦੇ ਬਾਹਰ ਥੱਲਿਓ ਕਿਵੇਂ ਉੱਠੇਗਾ, ਇਹਨੂੰ ਬਦਲਣਾ ਪਏ। ਸਾਹਿਬ ਕਹਿੰਦੇ ਮੈਂ ਇਹਨੂੰ ਬਦਲਾਂਗਾ, ਇਹਦਾ ਮਨ ਬਦਲਾਂਗਾ, ਇਹਦਾ ਦਿਮਾਗ ਬਦਲਾਂਗਾ, ਇਹਦਾ ਭੇਸ ਬਦਲਾਂਗਾ, ਇਹਨੂੰ ਅੰਮ੍ਰਿਤ ਦੀ ਦਾਤ ਦਿਆਂਗਾ, ਇਹਨੂੰ ਏਦਾਂ ਦਾ ਬਣਾ ਦਿਆਂਗਾ, ਭਾਈ ਲੱਖਾਂ ਚ ਖੜਾ ਕਰੋੜਾਂ ਚ ਖੜਾ, ਮੇਰਾ ਸਿੱਖ ਵੱਖਰਾ ਹੀ ਦਿੱਤੇ, ਜਿਵੇਂ ਤਾਰਿਆਂ ਚੋਂ ਚੰਨ ਵੱਖਰਾ ਦੀ ਲੈ, ਜਿਵੇਂ ਜੰਗਲੀ ਜਾਨਵਰਾਂ ਚੋਂ ਸ਼ੇਰ ਵੱਖਰਾ ਦੀ ਲੈ। ਆਤਮਕ ਅਵਸਥਾ ਬ੍ਰਹਮ ਗਿਆਨ ਵਿੱਚ ਆ, ਉਹ ਆਉਂਦੇ ਹੀ ਪਾਰ ਉਪਕਾਰ ਕਰਨ ਵਾਸਤੇ। ਇੱਕ ਸੰਤ ਸਾਹਿਬ ਲਿਖਦੇ ਨੇ ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਾਰੇ ਉਪਕਾਰੀ ਆਏ, ਜਨਮ ਮਰਨ ਦਾ ਚੱਕਰ ਕੱਟਣ ਨਹੀਂ ਆਉਂਦੇ, ਪਰ ਉਪਕਾਰ ਕਰਨ ਆਉਂਦੇ। ਜੀ ਦਾਨ ਦੇ ਭਗਤੀ ਲਾਇਨ ਹਰ ਦਿਓ ਲੈਣ ਮਿਲਾਏ। ਸੋ ਇਹ ਹੈ ਪਰ ਉਪਕਾਰੀ ਸ੍ਰੀ ਤੇਗ ਗੁਰੂ ਤੇਗ ਬਹਾਦਰ ਸਾਹਿਬ ਦੀ ਕਥਾ। ਇਹਨਾਂ ਸ਼ਬਦਾਂ ਨਾਲ ਹੀ ਅਸੀਂ ਸਮਾਪਤੀ ਕਰਦੇ ਹਾਂ। ਸਤਿ ਸ੍ਰੀ ਅਕਾਲ।